अपनी बोली अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान अपनी बोली अपनी पहचान पंजाबी हर महफिल दी जान पंजाबियां दी है वखरी शान अपनी बोली अपनी पहचान गट पंजाबी दे दानश्वर दर्शकों ते सुचेत स्रोता जनां दा अज दे निरपौ निरवैर प्रोग्राम दे विच निघा स्वागत है। ये हफ्ता पूरे दा पूरा साहिबजादियां दी उस अदुत्ती शहादत जिसने इतिहास दे पन्नियां दे विच ओ कुछ अंकित कर दिता है जिसनूं सुन लेना बोल लेना लिख लेना बहुत आसान है, पर जिन्होंने अपने शरीर दे बंद बंद कटवा के तिल तिल कट के वो जिहड़ियां महान शहादतां दित्तियां जिहड़े पूरने पाए वो कोई अदुत्ती कारे सन। बहुत ही औखा बहुत ही अदुत्ती बहुत ही अगम्मी और उन्होंने आने वाले इतिहास के लिए वो पूरने पाए वो उन्होंने पैड़ा पाइया वो उन्होंने मुहारनियाँ सिरजियाँ कि इस दे बाद ए कौम निखर के निगर के खुल के सामने निरपौ निरवैर हो के संसार दे विच उभरी और इतिहास के मूँह नूं मोड़ दिता इतिहास का मुहांदरा बदल दिता और आने वाले हमेशा हमेशा लई ये दस दिता कि सच और इंसाफ हक ते इंसाफ लई दूसरियां लई किवें जूझी दे किवें अपनियां जानां वारी दियां। इन्हां दियां शहादतां दे पिछे ਕਿਹੜਾ ਪ੍ਰੇਰਨਾ ਸਰੋਤ ਸੀ ਉਸਦਾ ਪਿਛੋਕੜ ਕੀ ਸੀ ਔਰ ਇਹਨਾਂ ਸ਼ਹਾਦਤਾਂ ਦੇ ਬਾਅਦ ਕੀ ਹੋਇਆ ਇਹ ਬਹੁਤ ਹੀ ਦਰਦਨਾਕ ਪਰ ਬੜੀ ਬਿਖਮ ਗਾਥਾ ਹੈ। ਇਸ ਹਫ਼ਤੇ ਦੇ ਵਿੱਚ ਕੱਲ੍ਹ ਤੋਂ ਬਾਅਦ ਅਸੀਂ ਕੱਲ੍ਹ ਪਰਸੋਂ ਔਰ ਸ਼ਾਇਦ ਅਗਲੇ ਦਿਨ ਵੀ ਉਹਨਾਂ ਸਾਹਿਬਜ਼ਾਦਿਆਂ ਦੀ महान शहादत जिन्हां दे नाल सरहंद दा साका और उस दे बाद चमकौर दा साका ये जिहड़े दो साके जोड़े जिहदे विच माता जी शहीद होए प्यारे शहीद होए सिंह शहीद होए। पर सब तो वड्डी गल जिस तरीके दे नाल ओ जिहड़ी जंग लड़ी गई जिहड़ी असावीं जंग लड़ी गई दुनिया के इतिहास के विच उसका कोई पैरलल नहीं है कोई उसका मुकाबला नहीं है। पर एक गल भी कहन विच कोई गुरेज नहीं कि असी उस महान जिहड़ी बैटल कह लीए मिलटरी बैटल कह लीए उसनू सही परिपेख विच अंकित नहीं करा पाए। असी दुनिया के इतिहास नू उन्हां फौजी माहिरां नू नहीं दस पाए कि वो लड़ाई की सी किस तरह हुई क्यों हुई और उहदे विच किहड़े हथियार वरते गए। असीं ये आने वाले दिनों दे विच तुहाडे नाल गल करांगे
पर ये गल करदिया होया एक गल बहुत ही अफसोस और दुख दे नाल कहनी पैंदी है। दुनिया ने अपने विरासत नू अपने विरसे नू सांभिया और बड़ी ही शिद्दत दे नाल सांभिया, उहदे लई उह बहुत कुछ करदे है कि अगर किधरों कोई छोटा जिहा टुकड़ा भी कुछ मिल जाए उसनू उह सांभ के रखदे है। जे तुसीं दुनिया दे अजायब घरां दे विच जाओ तुहानू उत्थे टैराकोटा दे मिट्टी दे छोटे छोटे टुकड़े मिलणगे, टुटे हुए बर्तन मिलणगे जिस दी कीमत दा अंदाज़ा वो बाशऊर कौमां ही लगा सकती हैं। वो चमकौर दी कच्ची गढ़ी जिस दे दुआले 10 लाख दा घेरा है, जिस विच केवल 40 सिख हन और कई दिन दे भुखे पाणे हन, उहनां दे विच्चों कोई भी आत्म समर्पण नहीं करदा। एक एक सिंह जूझ के शहादत दिंदा है, गुरु साहब दे लखते जिगर भी उहदे विच शहादतां दिंदे है। वो जिहड़ी कच्ची गढ़ी एक बहुत वड्डी निशानी सी कि इस तो वध दुखदाई गल हो सकती है कि असी अपने हत्थां दे नाल वो गुरु साहब दी चरण छोह प्राप्त, वो जिस दियां ममटियां दे उत्ते गुरु कलगीधर पिता ने तीरां दी बौछार कीती, जिस ममटी दे उत्तों गुरु साहब ने अपने साहिबजादियां नूं तीर खांदे होए डिगदे होए वेख्या, वो कच्ची गढ़ी असी अपने हत्थां दे नाल नेस तो नाबूद कर दित्ती, ढा दित्ती ताकि उस दी कोई निशानी गुरु दी कोई निशानी साडे कोल बाकी ना बचे। उत्थे भी मार्बल लग गया, संगमरमर लग गया। इस अहम नुक्ते नूं जरूर असी विचारीए, सोचिए, जे हाले भी कुछ बचिया है तो उसनूं बचा लईए, नहीं तो आण वालियां नस्लां कदे भी माफ नहीं करनगियां, कदे भी इस चीज़ नूं दरगुजर नहीं करनगियां। जो कारा असी अपने हुंदिया अपने हत्थां दे नाल कीता है, ये उन्हां शहादतां दे उत्ते बहुत वड्डा एक अजीब किस्म का हमला है। ये बारे तुहाडे नाल आण वाले दिनां विच जरूर गल करांगे, पर इस बारे जरूर सोचो और सोचो ही नहीं कुछ करो जे कुछ कर सकते हो। यही बेनती है साहिबजादियां दे शहीदी दिवस माता जी दे शहीदी दिवस नूं याद करदिआं होइआं। शहीदियां शहादतां कुरबानियां हठधर्मी असी रोज़ अरदास करदे हाँ, जिन्हां हठियां जपियां तपियां जिन्हां ने हठ कीता, हठ उन्हां दा जिक्र भी असी अपनी अरदास दे विच करदे हाँ। अज मोहाली दे विच अंब साहब विखे एक ऐसा ही हठी सिंह बैठा है जिसनों 41 दिन हो गए हैं, अज 41वां दिन है। और वो कोई अपने निज लई नहीं, अपने निजी कारज लई नहीं, वो तो इस गल लई लैके बैठा है कि जिन्हां सिंघां दी रिहाई जिन्हां दी सज़ा पूरी हो चुकी है उन्हां नूं रिहा कीता जाए। 41 दिन बाद प्रोसेस आरंभ होया, शुरू होया, किहड़े पासे गलबात जांदी है, की दुबिधा है, क्यों नहीं छड़े जा रहे, की कानून दे मुताबक उन्हां नूं रोकिया जा सकता है, अज साडी कोशिश होएगी। इस तो पहला असी सरदार नवकिरण सिंह जिहड़े कि ह्यूमन राइट्स दे बहुत ही उगे नामवर वकील हन और जिहड़े इन्हां सिंघां दे मुकदमे भी लड़ रहे हन, उन्हां दे नाल तुहाडी गलबात कराई। उस दे बाद शशिकांत डायरेक्टर जनरल प्रिजन्स जिहड़े कि उन्होंने इस दे बारे भी सारा कुछ दसिया, और फिर सरदार हरपाल सिंह चीमा जिहड़े कि भाई गुरबख्श सिंह दे नाल उत्थे बैठे हन और इस सारे मोर्चे की देख रेख कर रहे हैं। अज एक होर पक्ष लै के असी कोशिश करांगे जे साडा संपर्क हो गया, ताकि इस पूरी दी पूरी
गाथा दे वक्रे वक्रे पहलू असी अगर समझ सकी। सिर्फ एक दो छोटियां जीयां सुरखियां हन और उना सुरखियां दे विच लंडन दी मार्क एंड स्पेंसर कंपनी जिहड़ा कि बहुत वड्डा स्टोर है, छोटियां छोटियां खबरां छोटियां छोटियां सुरखियां कई दफ़ा कौमी चेतनता दे बारे बहुत कुछ दस सकदियां हन, बहुत कुछ दस जांदियां हन। उस मार्क एंड स्पेंसर कंपनी दे विच एक सेल्स दे विच लगी हुई एक मुस्लिम बीबी ने जदों उस दे कोलों किसे ग्राहक ने शराब दी बोतल मंगी तां उह काउंटर ते पई सी, उसने बहुत ही निम्रता नाल कहा कि तुसीं रुको मैं किसे होर सेल्स वाले नूं बुला के लियांदी हाँ, मैं इस नूं हाथ नहीं लगा सकती। उसने हाथ लगाने तो इनकार कर दिता और दूसरे सेल्समैन ने आके वो जड़ी सी उसनू वेची और दिती। जड़ी मार्क एंड स्पेंसर कंपनी बहुत वड्डी कंपनी है, उन्होंने सारी गल नू विचारिया और उदे बाद उस स्टोर ने ये निर्णा लिया कि किसी भी मुसलमान जड़ा सेल्स दे उत्ते हन उन्हां नू पोर्क या शराब एल्कोहल नू वेचण लई उन्हां नू मजबूर नहीं कीता जाएगा। ए अगर चेतनता है उन्हां दी और उन्हां दी अपने उन्हां असूलां प्रति जिस नू उन्हां ने भी मन्निया और उस नू अहसास होया, उन्हां ने इस गल दी इजाजत दित्ती। पंजाब दे विच पिछे जिहे जदों शहबाज़ शरीफ पछमी पंजाब दे लहिंदे पंजाब दे मुख्यमंत्री जदों आए तां उन्हां दे लई भी जिहड़ा डिनर सी उन्हां दी भावनावां दा कदर करदिआं उन्हां दी भावनावां दी कदर करदिआं होइआं जो कि ना तां हलाल ते ना ही दूसरा मीट बनाना सी, उन्हां ने उत्थे इह कह के कि असीं ना तां हलाल अते ना ही झटका असी फिश जिहड़ी है सर्व कर रहे हाँ। इस तरीके नाल इत्थे भी न्यूयॉर्क दे विच भी जदों सिख ज्यूज़ की मीटिंग हुई तां उहदे विच भी एक सुरखी बड़े उभर के सामने आई कि ज्यूज़ की भावनावां का सत्कार करदिआं होइआं उन्होंने उत्थे कोशर मीट का प्रबंध किया। श्रोमणी गुरद्वारा प्रबंधक कमेटी के पंथक मतियां दे विच्चों एक मता यह भी है कि कोई भी किसी भी उन्होंने जनरल तो नहीं पर एक गल जरूर कही, किसी भी गुरद्वारे का प्रबंधक जिहड़ियां विवर्जित चीज़ां हन वो सिगरट या शराब का व्यापार ना करता होए। सो ये गल्लां बहुत छोटियां हुंदियां हन पर सहजे सहजे पक जांदियां हन और छोटे छोटे जिहड़े हक हन वो वड्डियां लई एक पैड़ां पांदे हन। दूसरी सुरखी है कि जिहड़े नज़रबंद जिहड़े कैदी सिख कैदी वख वख जेलां दे विच बंद हन उन्हां दी रिहाई दा प्रबंध उन्हां दा प्रोसैस आरंभ होया है और पंजाब सरकार ने बहुत ही क्लीयर किया है, बहुत स्पष्ट लफ्ज़ां दे विच उन्होंने कहा है कि वख वख सूबियां दे विच जिन्हां च उत्तर प्रदेश कर्नाटका गुजरात के मुख्यमंत्रियों के नाल उन्होंने गलबात की है और गवर्नर्स दे नाल भी संपर्क किया है क्योंकि रिहाई लई गवर्नर की मंजूरी उन्होंने दस्तखत होंदे हन। इस तो पहला भी भाई लाल सिंह नू नाभे की जेल विच्चों छड़िया जा चुका है, हुण भी तीन सिंह बुड़ैल जेल तो उन्हां दी गलबात चल रही है, उन्हां नू पैरोल दे उत्ते रिहाई देण दी गल हो रही है कि अगर ये रिहाइयां हो जांदियां हन तां भाई गुरबख्श सिंह दी उस मंग दी पूर्ती करेगी जिहड़ी उन्हां ने अरदासा सोधिया सी कि जिन्हां सिंघां नू सज़ा तो पूरी होने के बावजूद भी जेलों में रखा है उन्होंने रिहा किया जाए, नहीं
ਤਾਂ ਜਾਂ ਤਾਂ ਉਹ ਸਿੰਘ ਰਿਹਾ ਹੋਣਗੇ ਤਾਂ ਜਾਂ ਸਿੰਘ ਫਤਿਹ ਬੁਲਾਏਗਾ। ਇਹ ਜਿਹੜੀ ਉਹਨਾਂ ਦੀ ਮੰਗ ਸੀ ਇਹ ਕਿਹੜੇ ਪਾਸੇ ਜਾ ਕੇ ਰੁਕੇਗੀ। ਸਮਾਂ ਹੈ ਇੱਕ ਛੋਟੇ ਜਿਹੇ ਵਕਫੇ ਦਾ, ਉਹਦੇ ਬਾਅਦ ਸਾਡੀ ਕੋਸ਼ਿਸ਼ ਹੋਏਗੀ ਤੁਹਾਡੇ ਨਾਲ ਅਸੀਂ ਆਪਣੇ ਖਾਸ ਮਹਿਮਾਨ ਨੂੰ ਲੈ ਸਕੀਏ। ਇੱਕ ਵਕਫਾ। ਧੰਨ ਗੁਰੂ ਗੋਬਿੰਦ ਸਿੰਘ ਦੇ ਹੀਰੇ ਪੁੱਤਰ ਉਹਨਾਂ ਨੇ ਕੰਧਾਂ 'ਚ ਚੜੇ ਭੈੜਿਆ। ਦੇਖੋ 6 ਸਾਲ ਦੇ ਬੱਚੇ ਨੂੰ ਚੇਤਾ ਕਰਕੇ ਕਿੱਡਾ ਗੁੰਦਾ ਹੈ। ਪੋਤਰਾ ਕਿੱਥੋਂ ਭੱਜ ਕੇ ਤੇਰੀ ਗੋਦੀ ਚੜ੍ਹਦਾ, ਜੇ ਮਾਰਨ ਦਾ ਫਤਿਹ ਸਿੰਘ ਸ਼ਹੀਦ ਦਾ ਹੁੰਦਾ। ਭੈੜਿਆ ਜਲਾਦਾ ਹੀਰੇ ਕੰਧਾਂ 'ਚ ਚੜੇ of Punjab Nawa Shahar proudly announces their brand new showroom. Come and see variety of furniture for living room, dining room, bedroom, kids room, office furniture and more. Buy ready-made or custom-made, Preet Furniture can do it all. Te apni pasand da furniture kharido. Valinder Singh ji nu ajji call karo 718-849-4530 or 917-774-8566. Preet Furniture. Group. अरे हुजूर, सुबह सुबह इतना खूबसूरत तोहफा। खास है रसमलाई। वाह, देसी काजू के दानों से बनी दूध मलाई और मिठास हल्की सी। काजू कतली बम्बई से लाई? नहीं अंकल जी, शामियाना मिठाई मेड इन अमेरिका। शामियाना मिठाई मेड प्योर, मेड फ्रेश, मेड हियर। जो भी पके ऐसा पके, जहाँ भी जो हो खींचा चला आए। MBH मसाले, किचन किंग हो या गरम मसाला, पाव भाजी या चंकी चाट मसाला, असली मसाले सच सच MBH MBH। नो शुगर नो शुगर। शुक्रिया, लक्ष्मी लोअर GI वैल्यू बासमती राइस फॉर पीपल विद डायबिटीज आया है। अब दादाजी को थोड़ी तो वैरायटी मिलनी चाहिए ना खाने में। दादाजी, दाल चावल जैसी तो दुनिया में कोई चीज ही नहीं, पर थोड़ी खीर भी मिल जाती तो। लक्ष्मी लोअर GI वैल्यू बासमती राइस है खास डायबिटिक्स के लिए। अब कम से कम लाइफ में खाने की खुशी मिलनी चाहिए ना। लक्ष्मी लोअर GI वैल्यू बासमती राइस, खास तौर पर डायबिटिक्स के लिए। अरे तुमने मेरे हाथ के पकौड़े नहीं खाए। तुम अपने आशिकों को छोड़ हमें मौका दोगी तब ना। लक्ष्मी लक्ष्मी, खांडवी तो मैं बनाती थी, स्पेशली गांव से देसी बेसन मंगवा कर। क्यों, यहाँ का बेसन नहीं चलता? यहाँ के बेसन में वो बात कहाँ। पर ये तो लक्ष्मी है, इनको लक्ष्मी के बारे में बताने की जरूरत नहीं। लक्ष्मी बेसन कहाँ मिलता है? आंटी जी, किसी भी इंडियन स्टोर में लक्ष्मी बेसन। मेड प्योर, मेड फ्रेश, मेड हियर। मिराज बैंकेट हॉल एंड रेस्टोरेंट, वेडिंग हो गई या बर्थडे पार्टी, मिराज है परफेक्ट हर सेलिब्रेशन के लिए। मिराज इंडियन क्यूजिन विद प्रॉपर सिटिंग फैसिलिटी,
विजिटर्स में प्राइवेट पार्किंग फैसिलिटी भी अवेलेबल है। Are you in deportation? Do you have a complex immigration matter? Has your immigration case been denied? For all your complex immigration matters, including family-based immigration, employment-based immigration, deportation, citizenships, battered spouses, call Gahee & Associates at 718-263-5999 for a free initial consultation. Over the years, we've helped many people in getting the green cards. Would you like to have your green card? Call Gahee & Associates now. ਦਾਨਸ਼ਵਰ ਦਰਸ਼ਕਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਅੱਜ ਜਿਵੇਂ ਅਸੀਂ ਤੁਹਾਨੂੰ ਦੱਸਿਆ ਕਿ ਭਾਈ ਗੁਰਬਖਸ਼ ਸਿੰਘ ਜਿਹੜੀ ਪੋਖੜ ਤਾਲ ਉਹਨਾਂ ਨੇ ਰੱਖੀ ਅੰਬ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ, ਔਰ ਉਹਨਾਂ ਦੀ ਅਰਦਾਸ ਦਾ ਜਿਹੜਾ ਐਲਾਨੀਆ ਮਕਸਦ ਸੀ ਕਿ ਜਿਨ੍ਹਾਂ ਸਿੰਘਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ ਉਹਨਾਂ ਨੂੰ ਰਿਹਾਅ ਕੀਤਾ ਜਾਏ। ਅੱਜ 41ਵਾਂ ਦਿਨ ਹੈ ਪਰ ਉਹਨਾਂ ਦਾ ਹੱਠ ਅਜੇ ਕਾਇਮ ਹੈ। ਅਸੀਂ ਤੁਹਾਨੂੰ ਕਾਨੂੰਨੀ ਪੱਖ ਔਰ ਵੱਖਰੇ ਵੱਖਰੇ ਪੱਖ ਤੋਂ ਤੁਹਾਨੂੰ ਜਾਣੂ ਕਰਾਇਆ। ਅੱਜ ਸ਼੍ਰੋਮਣੀ ਅਕਾਲੀ ਦਲ ਅਤੇ ਸਰਕਾਰ ਦਾ ਪੱਖ ਦੱਸਣ ਲਈ ਅਸੀਂ ਬੇਨਤੀ ਕੀਤੀ ਡਾਕਟਰ ਦਲਜੀਤ ਸਿੰਘ ਜੀ ਚੀਮਾ, ਸਕੱਤਰ ਸ਼੍ਰੋਮਣੀ ਅਕਾਲੀ ਦਲ ਅਤੇ ਪਾਰਟੀ ਦੇ ਬੁਲਾਰੇ ਵੀ ਹਨ। ਡਾਕਟਰ ਸਾਹਿਬ ਸਾਡੇ ਨਾਲ ਲਾਈਨ ਦੇ ਉੱਤੇ ਜੁੜੇ ਹਨ, ਜਿਹਦੀ ਸਾਨੂੰ ਖੁਸ਼ੀ ਹੈ, ਤਾਂ ਕਿ ਉਹ ਸਹੀ ਜਾਣਕਾਰੀ ਸਾਨੂੰ ਪ੍ਰਾਪਤ ਹੋ ਸਕੇਗੀ। ਡਾਕਟਰ ਸਾਹਿਬ, ਗੈਟ ਪੰਜਾਬੀ ਰਾਹੀਂ ਅਮਰੀਕਾ ਅਤੇ ਕੈਨੇਡਾ ਦੇ ਦਰਸ਼ਕਾਂ ਦੇ ਰੂਬਰੂ ਹੋਣ ਲਈ ਤੁਹਾਡਾ ਨਿੱਘਾ ਸਵਾਗਤ ਹੈ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ, ਅੱਜ 41 ਦਿਨ ਹੋ ਗਏ ਔਰ ਉਹ ਸਿੰਘ ਜਿਵੇਂ ਕਹਿੰਦੇ ਮੋਰਚੇ ਦੇ ਉੱਤੇ ਡਟੇ ਹੋਏ ਹੈ, ਪੋਜੀਸ਼ਨ ਕੀ ਹੈਗੀ ਹੈ? ਕਿਉਂਕਿ ਤੁਸੀਂ ਸਹੀ ਪੋਜੀਸ਼ਨ ਦੱਸ ਸਕਦੇ ਹੋ, ਤੁਹਾਡੇ ਕੋਲ ਸਰਕਾਰ ਦਾ ਵੀ ਔਰ ਪਾਰਟੀ ਦਾ ਪੱਖ ਵੀ ਹੈ ਔਰ ਪੰਜਾਬ ਦਾ ਵੀ ਪੱਖ ਹੈ ਜੀ। ਦੇਖੋ, ਸਹੀ ਪੱਖ ਜਿਹੜਾ ਹੈ, ਇੱਕ ਤਾਂ ਪਹਿਲਾਂ ਵੀ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਜਿਹੜਾ ਮਸਲਾ ਉਹ ਸਿੱਧਾ ਪੰਜਾਬ ਸਰਕਾਰ ਨਾਲ ਨਹੀਂ ਹੈਗਾ ਜੀ। ਪੰਜਾਬ ਸਰਕਾਰ ਦਾ ਆਪਣਾ ਕੋਈ ਸਟੇਟ ਦਾ ਕੋਈ ਵੀ ਕੈਦੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਆਪਣੀ ਕੈਦ ਦਾ ਸਮਾਂ ਪੂਰਾ ਕਰ ਚੁੱਕਿਆ ਹੋਵੇ ਤੇ ਜੇਲ੍ਹ ਦੇ ਵਿੱਚ ਹੋਵੇ ਜੀ। ਇਹ 6 ਕੈਦੀ ਜਿਹਦੀ ਲਿਸਟ ਭਾਈ ਸਾਹਿਬ ਨੇ ਦਿੱਤੀ ਸੀ, ਇਹਦੇ ਚੋਂ 3 ਬੜੈਲ ਜੇਲ੍ਹ ਦੇ ਆ, ਜਿਹੜਾ ਚੰਡੀਗੜ੍ਹ ਪ੍ਰਸ਼ਾਸਨ ਦਾ ਕੇਸ ਹੈ, CBI ਦਾ ਕੇਸ ਹੈ ਜੀ। ਇੱਕ ਗੁਜਰਾਤ ਸਟੇਟ ਦੇ ਨਾਲ ਸੰਬੰਧ ਰੱਖਦਾ, ਇੱਕ ਭਾਈ ਵਰਿਆਮ ਸਿੰਘ ਦਾ UP ਦੇ ਨਾਲ, ਔਰ ਇੱਕ ਗੁਲਬਰਗਾ ਕਰਨਾਟਕਾ ਦੇ ਨਾਲ ਜੀ। ਜੀ, ਉਹਨਾਂ ਹੀ ਸਟੇਟਾਂ ਦੇ ਜਿਹੜੇ ਹੈਗੇ ਆ ਉੱਥੇ ਹੀ FIR ਨੇ, ਉੱਥੇ ਹੀ ਕੇਸ ਚੱਲਿਆ, ਉੱਥੇ ਹੀ ਸਜ਼ਾ ਹੋਈ ਜੀ। ਇਹ ਸਿਰਫ ਇਹਨਾਂ ਦੇ ਵਿੱਚੋਂ ਭਾਈ ਲਾਲ ਸਿੰਘ ਪੰਜਾਬ ਦੇ ਵਿੱਚ ਜਿਹੜੇ ਆ ਹਿਊਮਨਿਟੇਰੀਅਨ ਬੇਸਿਸ ਦੇ ਉੱਤੇ ਜਿਹੜੇ ਆ ਟ੍ਰਾਂਸਫਰ ਹੋਏ ਸੀਗੇ, ਤਾਂ ਜੋ ਮੁਲਾਕਾਤ ਜਿਹੜੇ ਪਰਿਵਾਰ ਦੇ ਮੈਂਬਰ ਆ ਉਹ ਆਸਾਨੀ ਦੇ ਨਾਲ ਕਰ ਸਕਣ ਜੀ। ਜੀ, ਜੀ, ਇਸ ਲਈ ਇਹਨਾਂ ਦਾ ਜਿਹੜਾ ਫੈਸਲਾ ਹੁੰਦਾ ਉਹ ਉਹਨਾਂ ਸਟੇਟਾਂ ਨੇ ਅਲਟੀਮੇਟਲੀ ਕਰਨਾ ਹੁੰਦਾ ਜੀ। ਜੀ, ਸਾਡੇ ਕੋਲ ਜਿਹੜੀ ਸਟੇਟ ਗਵਰਨਮੈਂਟ ਜਿਹੜੀ ਮਦਦ ਕਰ ਸਕਦੀ ਆ ਉਹ ਇਹ ਹੈ ਕਿ ਜਾਤੀ ਤੌਰ ਤੇ ਆਪਣਾ ਅਸਰ ਸੁੱਖ ਵਰਤ ਕੇ ਜਦੋਂ ਵੀ ਇਹਨਾਂ ਦੀ ਐਪਲੀਕੇਸ਼ਨ ਆਉਂਦੀ ਹੈ, ਚਾਹੇ ਪਰੋਲ ਵਾਸਤੇ ਜਾਂ ਕਿਸੇ ਕੰਮ ਵਾਸਤੇ, ਅਸੀਂ ਉੱਥੇ ਦੀਆਂ ਜਿਹੜੀਆਂ ਸਟੇਟ ਗਵਰਨਮੈਂਟਾਂ ਨੇ ਉਹਨਾਂ ਨੂੰ ਰਿਕੁਐਸਟ ਜ਼ਰੂਰ ਕਰ ਸਕਦੇ ਹਾਂ ਕਿ ਇਹਨਾਂ ਦੀ ਇੰਨੀ ਇੰਨੀ ਸਜ਼ਾ ਹੁਣ ਇਹਨਾਂ ਨੇ ਕੱਟ ਲਈ ਆ ਜੀ, ਤੇ ਜਿਹੜਾ ਕੇਸ ਇਹਨਾਂ ਦਾ ਪ੍ਰੀ ਮੈਚੋਰ ਰਿਲੀਜ਼ ਵਾਸਤੇ ਜਿਹੜਾ ਬਣਦਾ ਹੈ ਉਹਦੇ 'ਤੇ ਵਿਚਾਰ ਕਰਕੇ ਇਹਨਾਂ ਨੂੰ ਜਿਹੜਾ ਰਿਲੀਜ਼ ਕੀਤਾ ਜਾਵੇ ਜੀ। ਜੀ, ਜੀ, ਉਹ ਕੰਮ ਜਿਵੇਂ ਭਾਈ ਲਾਲ ਸਿੰਘ ਹੈ ਉਹ ਤਾਂ ਪਹਿਲਾਂ ਵੀ ਪੰਜਾਬ ਦੀ ਜੇਲ੍ਹ 'ਚ ਕਾਫੀ ਦੇਰ ਤੋਂ ਨੇ, ਇਸ ਕਰਕੇ 10 ਵਾਰ ਉਹ ਤਾਂ ਪਰੋਲ ਪਹਿਲਾਂ ਵੀ ਕੱਟ ਚੁੱਕੇ। ਠੀਕ ਹੈ, ਹਾਲਾਂਕਿ ਉਹਨਾਂ ਦਾ ਕੇਸ ਜਿਹੜਾ ਜਾਂਦਾ ਰਿਹਾ ਪਰੋਲ 'ਤੇ ਵਾਪਸ ਲਗਾਤਾਰ ਉਹ ਜਾਂਦੇ ਰਹੇ ਜੀ। ਜਿਹੜੇ ਬੜੈਲ ਜੇਲ੍ਹ ਵਾਲੇ ਆ ਉਹਨਾਂ ਨੇ ਹਾਲੇ, ਕਿਉਂਕਿ ਪਰਸੋਂ ਹੀ ਹਾਲੇ ਜਿਹੜੀ ਆ ਐਪਲੀਕੇਸ਼ਨ ਸਾਈਨ ਕੀਤੀ ਆ। ਅੱਛਾ, ਤੇ ਵਿੱਚ ਐਤਵਾਰ ਦਾ ਦਿਨ ਸੀ, ਚੰਡੀਗੜ੍ਹ ਪ੍ਰਸ਼ਾਸਨ ਹੈ ਕਿਉਂਕਿ ਸਾਡਾ ਆਪਣਾ ਹੁੰਦਾ ਤਾਂ ਅਸੀਂ ਐਤਵਾਰ ਨੂੰ ਹੀ ਕਰਵਾਉਂਦੇ ਜੀ। ਉਹ ਆਪਣੇ ਅਸੂਲ ਦੇ ਮੁਤਾਬਕ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਉਹਦੀ NOC ਵਾਸਤੇ ਭੇਜਿਆ ਜੀ। ਸਾਡੇ ਵੱਲੋਂ ਤਾਂ 1 ਮਿੰਟ ਦੀ ਵੀ ਡਿਲੇ ਨਹੀਂ, ਜਦੋਂ ਉਹਨਾਂ ਦਾ ਸਾਡੇ ਕੋਲ DC ਕੋਲੇ ਪਹੁੰਚਦਾ ਨਾਲ ਦੀ ਨਾਲ ਅਸੀਂ NOC ਦੇ ਕੇ ਤੇ ਵਾਪਸ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਨੂੰ ਜਿਹੜੀ ਹੈ ਉਹ ਦੇ ਦਿੱਤੀ ਜਾਵੇ। ਮਤਲਬ ਉਹ ਜਿਹੜੇ ਬੜੈਲ ਜੇਲ੍ਹ ਦੇ ਵਿੱਚ ਹਨ ਅਜੇ, ਉਹਨਾਂ ਨੇ ਤੁਹਾਨੂੰ ਵੀ ਪੁੱਛਣਾ ਹੈਗਾ, ਅਜੇ ਪੰਜਾਬ ਸਰਕਾਰ ਨੂੰ ਵੀ ਪੁੱਛਣਾ? ਨਹੀਂ, ਇਹ ਪ੍ਰੋਸੀਜਰ ਹੈ ਕਿ ਭਾਵੇਂ ਬਾਹਰਲੀ ਜੇਲ੍ਹ ਦੇ ਵਿੱਚ ਵੀ ਹੋਵੇ ਜੀ,
ਜਿਹੜਾ ਸੰਬੰਧਿਤ ਡਿਪਟੀ ਕਮਿਸ਼ਨਰ ਆ ਜਿੱਥੇ ਉਹਦਾ ਹੋਮ ਐਡਰੈਸ ਹੁੰਦਾ ਜੀ ਜੀ, ਜਦੋਂ ਕੈਦੀ ਅਪਲਾਈ ਕਰਦਾ ਉਸ ਡਿਪਟੀ ਕਮਿਸ਼ਨਰ ਤੋਂ ਪੁੱਛਿਆ ਜਾਂਦਾ ਇਹ ਕਾਨੂੰਨ ਹੈ ਕਿ ਇਹਦੇ ਆਉਣ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਲਾ ਐਂਡ ਆਰਡਰ ਦੀ ਕੋਈ ਹੋਰ ਖਤਰਾ ਤਾਂ ਨਹੀਂ ਹੁੰਦਾ ਜੀ, ਇਹ ਕਾਨੂੰਨ ਬਣਿਆ ਹੋਇਆ ਪੁਰਾਣਾ ਉਹਦੇ ਮੁਤਾਬਕ ਪੁੱਛਣਾ ਉਹਨਾਂ ਨੂੰ ਪੈਂਦਾ ਹਾਂਜੀ, ਪਰ ਉਹਦੇ ਵਾਸਤੇ ਅਸੀਂ ਤਾਂ ਤਿਆਰ ਬੈਠੇ ਹਾਂ ਦੱਸਣ ਵਾਸਤੇ ਕਿ ਉਹਨਾਂ ਨੇ ਪੁੱਛਣਾ ਜਿਹੜਾ ਉਦੋਂ ਹੁੰਦਾ ਜਦੋਂ ਪਹਿਲਾਂ ਕੈਦੀ ਸਾਈਨ ਕਰਕੇ ਉਹਨਾਂ ਨੂੰ ਦਿੰਦਾ, ਫਿਰ ਉਹ ਡਿਪਟੀ ਕਮਿਸ਼ਨਰ ਫਾਰਵਰਡ ਕਰਦੇ ਆ। ਠੀਕ ਹੈ, ਉਹਨਾਂ ਨੇ ਦੇ ਦਿੱਤੀਆਂ ਐਪਲੀਕੇਸ਼ਨਾਂ ਸਾਈਨ ਕਰਕੇ? ਹਾਂ, ਉਹਨਾਂ ਨੇ ਐਪਲੀਕੇਸ਼ਨਾਂ ਹੁਣ ਸਾਈਨ ਕਰਕੇ ਦਿੱਤੀਆਂ ਅਤੇ ਕੱਲ੍ਹ ਹੀ ਉਹਨਾਂ ਦੀ ਐਪਲੀਕੇਸ਼ਨ ਜਿਹੜੀ ਆ ਉਹ ਪਰਸੋਂ ਸਾਈਨ ਹੋਈਆਂ ਸੀਗੀਆਂ ਜੀ, ਅਤੇ ਉਹ ਉਹਨਾਂ ਨੇ ਡਿਪਟੀ ਕਮਿਸ਼ਨਰ ਨੂੰ ਭੇਜਿਆ ਜੀ। ਡਾਕਟਰ ਸਾਹਿਬ, ਇਹ ਵੀ ਖਬਰਾਂ ਆਈਆਂ ਕਿ ਉਹਨਾਂ ਨੇ ਪਹਿਲਾਂ ਵੀ ਪੈਰੋਲ ਵਾਸਤੇ ਕੀਤਾ ਪਰ ਪੰਜਾਬ ਸਰਕਾਰ ਨੇ ਸ਼ਾਇਦ ਉਹਨਾਂ ਦੀ ਐਪਲੀਕੇਸ਼ਨ ਰੱਦ ਕਰ ਦਿੱਤੀ। ਨਹੀਂ, ਉਹ ਜਿੰਨੀ ਕੁ ਮੈਨੂੰ ਜਾਣਕਾਰੀ ਹੈ ਕਿ ਜਿਹੜਾ ਉਹਦੇ 'ਤੇ ਐਡਰੈਸ ਸੀ ਜੀ ਪੈਰੋਲ ਦੀ ਐਪਲੀਕੇਸ਼ਨ 'ਤੇ, ਉਸ ਐਡਰੈਸ ਦੇ ਉੱਤੇ ਕੋਈ ਰਹਿੰਦਾ ਨਹੀਂ ਸੀ, ਖਾਲੀ ਪਲਾਟ ਸੀ। ਅੱਛਾ, ਇਸ ਕਰਕੇ ਸ਼ਾਇਦ ਰੁਟੀਨ ਦੇ ਵਿੱਚ, ਕਿਉਂਕਿ ਇਹ ਚੀਜ਼ਾਂ ਸਿੱਧੀਆਂ ਸਰਕਾਰ ਕੋਲ ਤਾਂ ਕਦੇ ਨਹੀਂ ਆਉਂਦੀਆਂ। ਕੈਦੀਆਂ ਦੀ ਪੈਰੋਲ ਜਿਹੜੀ ਹੈ ਇੱਕ ਲਗਾਤਾਰ ਕੰਟੀਨਿਊਸ ਪ੍ਰੋਸੈਸ ਹੈ। ਠੀਕ ਹੈ, ਕਿਉਂਕਿ 11 ਕੈਦੀ ਹੁੰਦੇ ਆ, ਅਪਲਾਈ ਕਰਦੇ ਆ, ਡੀਸੀ ਕੋਲ ਜਾਂਦਾ, ਡੀਸੀ ਆਪਣੇ ਲੈਵਲ ਤੇ ਵੈਰੀਫਾਈ ਕਰਾ ਕੇ ਪੁਲਿਸ ਤੋਂ ਵਾਪਸ ਭੇਜ ਦਿੰਦਾ ਜੀ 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 ਜੀ। ਇਸ ਲਈ ਇਹ ਗੱਲਾਂ ਕਦੀ ਸਰਕਾਰ ਲੈਵਲ ਤੇ ਨਹੀਂ ਹੁੰਦੀਆਂ, ਰੁਟੀਨ ਲੈਵਲ ਤੇ। ਜੋ ਮੈਨੂੰ ਪਤਾ ਲੱਗਿਆ ਸੀ ਵੀ ਇਸ ਕਾਰਨ ਕਰਕੇ ਵਾਪਸ ਆ ਗਿਆ ਸੀ ਕਿ ਉਹ ਐਡਰੈਸ ਜਿਹੜਾ ਉਸ ਵੇਲੇ ਸਹੀ ਨਹੀਂ ਸੀ। ਅੱਛਾ, ਅਤੇ ਡਾਕਟਰ ਸਾਹਿਬ, ਤੁਹਾਡੀ ਗੱਲਬਾਤ ਕਰਨਾਟਕਾ, ਗੁਜਰਾਤ, ਉੱਤਰ ਪ੍ਰਦੇਸ਼ ਅਤੇ ਯੂਟੀ, ਉਹਨਾਂ ਸਰਕਾਰਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਹੋ ਚੁੱਕੀ ਹੈ? ਹਾਂਜੀ, ਯੂਪੀ ਦੇ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਸਾਹਿਬ ਆਪ ਦੋ ਵਾਰੀ ਬੇਨਤੀ ਕਰ ਚੁੱਕੇ ਆ, ਗੁਜਰਾਤ ਦੇ ਮੁੱਖ ਮੰਤਰੀ ਨੂੰ ਵੀ ਆਪ ਜਾਤੀ ਤੌਰ ਤੇ ਉਹਨਾਂ ਨੇ ਮਿਲ ਕੇ ਬੇਨਤੀ ਕੀਤੀ ਹੈ। ਬੜੈਲ ਜੇਲ੍ਹ ਦੇ ਵੀ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਸਾਡੇ ਸਾਰੇ ਅਧਿਕਾਰੀ ਨੇ, ਮੁੱਖ ਮੰਤਰੀ ਸਾਹਿਬ ਆਪ ਜੀ ਲਗਾਤਾਰ ਉਹਨਾਂ ਦੇ ਸੰਪਰਕ ਚ ਜੀ। ਅਤੇ ਡਾਕਟਰ ਸਾਹਿਬ, ਜਿਹੜੇ ਤੁਸੀਂ ਦੱਸ ਰਹੇ ਹੋ ਕਿ ਅਗਰ ਇਹ ਆਉਣਗੇ, ਇਹਨਾਂ ਦੀ ਰਿਹਾਈ ਜਿਹੜੀ ਹੈ ਉਹ ਪੈਰੋਲ ਦੇ ਉੱਤੇ ਹੋਏਗੀ, ਪੈਰੋਲ ਦੇ ਲਈ ਇਹ ਕੀਤਾ ਜਾ ਰਿਹਾ, ਇਹਦਾ ਮਤਲਬ ਇਹਨਾਂ ਨੂੰ ਪੈਰੋਲ ਜਿਹੜੀ ਹੈ ਉਹ ਜਿੰਨੇ ਦਿਨ ਦੀ ਮਿਲੇਗੀ ਜਾਂ ਜਿੰਨੇ ਮਹੀਨੇ, ਜਿੰਨੀ ਦੇਰ ਦੀ, ਉਹਦੇ ਬਾਅਦ ਫਿਰ ਇਹਨਾਂ ਨੂੰ ਉਹਨਾਂ ਜੇਲ੍ਹਾਂ 'ਚ ਕਰਨਾਟਕਾ, ਗੁਜਰਾਤ ਅਤੇ ਉੱਤਰ ਪ੍ਰਦੇਸ਼ ਜਾਣਾ ਪਏਗਾ? ਦੇਖੋ, ਗੱਲ ਇਹ ਕਿ ਜਿਹੜੀ ਪ੍ਰੀ ਮੈਚੋਰ ਰਿਲੀਜ਼ ਦਾ ਪ੍ਰੋਸੀਜਰ ਕੈਦੀਆਂ ਦਾ ਇਹੀ ਹੈ। ਹਾਂਜੀ ਹਾਂਜੀ, ਕਿਉਂਕਿ ਉਸ ਤੋਂ ਬਾਅਦ ਜਿਹੜਾ ਹੈਗਾ ਜੇਲ੍ਹ ਦਾ ਪ੍ਰਸ਼ਾਸਨ ਔਰ ਜਿਹੜਾ ਜਸਟਿਸ ਡਿਪਾਰਟਮੈਂਟ ਹੁੰਦਾ ਜੀ, ਉਹਨਾਂ ਨੇ ਇੱਥੋਂ ਹੀ ਦੇਖਣਾ ਹੁੰਦਾ ਕਿ ਕਿਉਂਕਿ ਕੈਦੀ ਇੱਕ ਵਾਰੀ ਆਪਣੇ ਘਰ ਗਿਆ, ਛੁੱਟੀ ਕੱਟ ਕੇ ਆਇਆ, ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਨਹੀਂ, ਵਾਪਸ ਆਪਣੇ ਆਪ ਆਰਾਮ ਨਾਲ ਆ ਗਿਆ ਜੀ, ਉਹਦਾ ਜਿਹੜਾ ਇਹ ਡਿਸਿਪਲਿਨ ਹੈ ਇਹਦੇ ਬੇਸ ਤੇ ਅਲਟੀਮੇਟਲੀ ਪ੍ਰੀ ਮੈਚੋਰ ਕੀਤਾ ਜਾਂਦਾ ਕਿ ਅੱਗੇ ਪੈਰੋਲ ਤੇ ਜਾ ਚੁੱਕਿਆ, ਪੈਰੋਲ ਤੇ ਕੋਈ ਤਕਲੀਫ ਨਹੀਂ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਜੀ, ਇੰਨੀ ਇਹਦੀ ਕੈਦ ਕੱਟੀ ਜਾ ਸਕਦੀ ਹੈ ਇਨਸਾਨੀਅਤ ਨਾਤੇ ਜਾਂ ਮੈਡੀਕਲ ਗਰਾਊਂਡ ਤੇ ਜਾਂ ਹੋਰ ਕਾਰਨ ਕਰਕੇ ਜੀ, ਤੇ ਅਗਰ ਇਹਨੂੰ ਭੇਜਿਆ ਜਾਂਦਾ ਤੇ ਕੋਈ ਪ੍ਰੋਬਲਮ ਨਹੀਂ, ਇਸ ਕਰਕੇ ਪ੍ਰੋਸੀਜਰ ਪੈਰੋਲ ਤੋਂ ਹੀ ਸ਼ੁਰੂ ਹੁੰਦਾ ਹਮੇਸ਼ਾ, ਉਸੇ ਰੈਪੂਟੇਸ਼ਨ ਦੇ ਉੱਤੇ ਹੀ ਜਿਹੜੀ ਅੱਗੇ ਹੁੰਦੀ ਹੈ, ਬਾਕੀ ਵੀ ਪ੍ਰੀ ਮੈਚੋਰ ਰਿਲੀਜ਼ ਹੁੰਦੀ ਹੈ। ਅੱਛਾ, ਤੁਹਾਡਾ ਮਤਲਬ ਜਿਨ੍ਹਾਂ ਦੀ 14 ਸਾਲ ਤੋਂ ਜਾਂ 15 ਸਾਲ ਜਾਂ 20 ਸਾਲ ਤੋਂ ਉੱਤੇ ਹੋ ਗਈ ਹੈ, ਪਹਿਲਾਂ ਉਹ ਪੈਰੋਲ ਦੇ ਉੱਤੇ ਆਉਣਗੇ, ਉਹਦੇ ਬਾਅਦ ਉਹਨਾਂ ਦੀ ਪ੍ਰੀ ਮੈਚੋਰ ਜਿਹੜੀ ਹੈ ਉਹ ਰਿਲੀਜ਼ ਲਈ ਫਿਰ ਉਹਦੇ ਬਾਅਦ ਪ੍ਰੋਸੈਸ ਸ਼ੁਰੂ ਹੋਏਗਾ, ਤੁਸੀਂ ਇਹ ਦੱਸਣਾ ਚਾਹੁੰਦੇ ਹੋ? ਨਹੀਂ, ਪੈਰੋਲ ਤਾਂ ਵੈਸੇ ਜਿਹੜੀ ਹੈ ਕਈ ਵਾਰੀ ਪਹਿਲਾਂ ਵੀ ਜਿਹੜੀ ਕੈਦੀਆਂ ਨੂੰ ਲਗਾਤਾਰ ਮਿਲਦੀ ਰਹਿੰਦੀ ਹੈ। ਨਹੀਂ, ਪੈਰੋਲ ਤੋਂ ਬਾਅਦ ਉਹ ਪ੍ਰੀ ਮੈਚੋਰ, ਕੈਦੀ ਦਾ ਜਿਹੜਾ ਪੈਰੋਲ ਦੇ ਉੱਤੇ ਬਿਹੇਵੀਅਰ ਹੈ ਇਹ ਉਹਦੇ ਪ੍ਰੀ ਮੈਚੋਰ ਰਿਲੀਜ਼ ਵਾਸਤੇ ਹੈਲਪ ਜ਼ਰੂਰ ਕਰਦਾ। ਇਹੀ ਮੈਂ ਕਹਿ ਰਿਹਾ, ਪ੍ਰੀ ਮੈਚੋਰ ਜੀ, ਪ੍ਰੀ ਮੈਚੋਰ ਜਦੋਂ ਰਿਲੀਜ਼ ਹੁੰਦੀ ਹੈ ਜੀ, ਉਦੋਂ ਜਿਹੜੀ ਕੈਦੀ ਦੀਆਂ ਇਹ ਚੀਜ਼ਾਂ ਨੇ ਕਿ ਜੇਲ੍ਹ ਦੇ ਅੰਦਰ ਉਹਦਾ ਵਰਤਾਰਾ ਕਿਸ ਤਰ੍ਹਾਂ ਸੀ, ਜੇਲ੍ਹ ਸੁਪਰਡੈਂਟ ਦੀ ਰਿਪੋਰਟ ਕੀ ਕਹਿੰਦੀ ਹੈ, ਜਦੋਂ ਪੈਰੋਲ ਤੇ ਗਿਆ, ਪੈਰੋਲ ਦੇ ਦੌਰਾਨ ਕਦੀ ਵੀ ਕੋਈ ਦਿੱਕਤ ਨਹੀਂ ਆਈ, ਪੂਰੇ ਟਾਈਮ ਸਿਰ ਜਾਂਦਾ ਰਿਹਾ, ਉਹਦਾ ਜਿਹੜਾ ਇਹ ਅਨੁਸ਼ਾਸਨ ਹੈ ਜੀ, ਇਹ ਉਹਦੇ ਜਦੋਂ ਐਲੀਜੀਬਲ ਹੁੰਦਾ 14 ਸਾਲ ਬਾਅਦ, ਜਿਹੜੀ ਪ੍ਰੀ ਮੈਚੋਰ ਰਿਲੀਜ਼ ਦਾ ਜਿਹੜਾ ਮਸਲਾ ਨਾ, ਇਹ ਸਿਰਫ ਉਮਰ ਕੈਦ ਵਾਲੇ ਕੈਦੀਆਂ ਦੇ ਮਾਮਲੇ 'ਚ ਹੀ ਜਿਹੜਾ ਹੁੰਦਾ, ਬਾਕੀ ਜਿਹੜੀਆਂ ਕੈਦਾਂ ਹੁੰਦੀਆਂ ਉਹ ਤਾਂ ਜਿੰਨਾ ਸਮਾਂ ਹੁੰਦਾ 7-8 ਸਾਲ 10 ਸਾਲ ਜਿੰਨਾ ਹੁੰਦਾ ਜੀ, ਉਹਦੇ ਬਾਅਦ ਹੀ ਰਿਲੀਜ਼ ਹੁੰਦੇ ਜੀ ਜੀ। ਜਿਹੜਾ ਪ੍ਰੀ ਮੈਚੋਰ ਰਿਲੀਜ਼ ਵਾਲਾ ਮਸਲਾ ਇਹ ਹੁੰਦਾ ਹੀ ਜਿਹੜਾ ਉਮਰ ਕੈਦੀਆਂ ਦੇ ਮਾਮਲੇ ਦੇ ਵਿੱਚ ਹੀ ਇਹਦਾ ਸਵਾਲ ਖੜਾ ਹੁੰਦਾ ਜੀ, ਉਹਦੇ ਵਿੱਚ ਹੁਣ ਜਿਹੜਾ ਕਾਨੂੰਨ ਹੈਗਾ ਉਹਦੇ ਮੁਤਾਬਕ ਇਹ ਹੈ ਕਿ ਜਦੋਂ 14 ਸਾਲ ਉਹ ਕੱਟ ਲੈਂਦਾ ਹਾਂਜੀ, ਉਸ ਤੋਂ ਬਾਅਦ ਸੁਪਰੀਮ ਕੋਰਟ ਦੇ ਜੱਜਮੈਂਟ ਨੇ ਕਿ 14 ਸਾਲ ਤੋਂ ਬਾਅਦ ਹੀ ਉਹ ਅਪਲਾਈ ਕਰ ਸਕਦਾ ਕਿ ਮੈਨੂੰ ਪ੍ਰੀ ਮੈਚੋਰ ਦੀ ਰਿਲੀਜ਼ ਦਿੱਤੀ ਜਾਵੇ। ਅੱਛਾ ਜੀ, ਇਹ ਨਹੀਂ ਹੈ ਕਿ ਉਹ ਜਿਹੜਾ ਉਹਦਾ ਹੱਕ ਬਣਦਾ, ਉਹਦਾ ਮਤਲਬ ਇੰਨਾ ਹੱਕ ਬਣਦਾ ਕਿ ਉਹ ਅਪਲਾਈ ਕਰ ਸਕਦਾ, 14 ਤੋਂ ਪਹਿਲਾਂ ਅਪਲਾਈ ਵੀ ਨਹੀਂ ਕਰ ਸਕਦਾ। ਠੀਕ ਹੈ,
ਜੇ 14 ਸਾਲੋਂ ਦੀ ਕੱਟੀ ਹੋਈ ਆ ਤੇ ਫਿਰ ਉਹਦਾ ਇਹ ਰਾਈਟ ਉਹਨੂੰ ਮਿਲਦਾ ਕਿ ਉਹ ਅਪਲਾਈ ਕਰ ਸਕਦਾ ਔਰ ਜੇਲ੍ਹ ਡਿਪਾਰਟਮੈਂਟ ਫਿਰ ਉਹਦਾ ਫਾਰਵਰਡ ਕਰਦਾ ਸਰਕਾਰ ਜੀ ਡਾਕਟਰ ਸਾਹਿਬ ਤੁਹਾਡੇ ਕੋਲ ਕੋਈ ਸਟੈਟਿਸਟਿਕਸ ਹੈਗਾ ਕਿ ਕਿੰਨੇ ਕੁ ਸਿੰਘ ਹੈਗੇ ਜਿਨ੍ਹਾਂ ਦੀ 14 ਸਾਲ ਪੂਰੀ ਹੋ ਚੁੱਕੀ ਹੈ ਤੇ ਹਿੰਦੁਸਤਾਨ ਦੀਆਂ ਵੱਖ ਵੱਖ ਜੇਲ੍ਹਾਂ 'ਚ ਹੈਗੇ ਆ ਇਹ ਚੇਂਜ ਨਿਕਲਿਆ ਜੀ ਹਾਲੇ ਤੱਕ ਤਾਂ ਹੋਰ ਕੋਈ ਵੀ ਹੈ ਕਿਤੋਂ ਵੀ ਨਵੀਂ ਇਸ ਤੋਂ ਬਾਅਦ ਐਡੀਸ਼ਨ ਨਹੀਂ ਆਈ ਠੀਕ ਹੈ ਇਹੀ ਹੈ ਜੀ ਛੇ ਕੁ ਦਿਨਾਂ ਦੇ ਵਿੱਚ ਜਿਹੜੀ ਹੈ ਇਹ ਮੰਗ ਉੱਠੀ ਹੈ ਅਦਰਵਾਈਜ਼ ਹੋਰ ਕਿਤੋਂ ਵੀ ਕੋਈ ਕਿਸੇ ਤਰ੍ਹਾਂ ਦਾ ਕੇਸ ਸਾਡੇ ਕੋਲ ਰਿਪੋਰਟ ਨਹੀਂ ਆਇਆ ਠੀਕ ਹੈ ਅਤੇ ਜੇਕਰ ਜਿੰਨੀ ਦੇਰ ਤੱਕ ਇਹਨਾਂ ਦੀ ਫਾਈਨਲ ਰਿਲੀਜ਼ ਨਹੀਂ ਹੁੰਦੀ ਜਿਹੜੀ ਤੁਸੀਂ ਪ੍ਰੀ ਰਿਲੀਜ਼ ਦੀ ਗੱਲ ਕਰਦੇ ਹੋ ਕੀ ਪੰਜਾਬ ਸਰਕਾਰ ਜਾਂ ਤੁਸੀਂ ਕੋਸ਼ਿਸ਼ ਕਰੋਗੇ ਕਿ ਇਹਨਾਂ ਨੂੰ ਘੱਟੋ ਘੱਟ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਤਬਦੀਲ ਕਰ ਦਿੱਤਾ ਜਾਏ ਤਾਂ ਕਿ ਘਰ ਦੇ ਨੇੜੇ ਰਹਿਣ ਔਰ ਉਸ ਵਾਤਾਵਰਣ ਦੇ ਵਿੱਚ ਰਹਿ ਸਕਣ ਦੇਖੋ ਅਸੀਂ ਤੇ ਗਵਰਨਮੈਂਟ ਨੇ ਤੇ ਸਾਡੀ ਗਵਰਨਮੈਂਟ ਨੇ ਤੇ ਸਿਰਫ ਐਨਓਸੀ ਦੇਣੀ ਹੁੰਦੀ ਹੈ ਕਿ ਜਦੋਂ ਪੁੱਛਣ ਹਾਂਜੀ ਤਾਂ ਸਾਡੀ ਗਵਰਨਮੈਂਟ ਦਾ ਉਦੋਂ ਹੀ ਸਵਾਲ ਖੜਾ ਹੁੰਦਾ ਜਦੋਂ ਉਹਨਾਂ ਦੀ ਲੈਟਰ ਆਉਂਦੀ ਹੈ ਕਿ ਕੈਦੀ ਦੀ ਰਿਕੁਐਸਟ ਆਈ ਹੈ ਹਾਂਜੀ ਤੇ ਸਟੇਟ ਗਵਰਨਮੈਂਟ ਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਕਰਕੇ ਸਾਡਾ ਤਾਂ ਉਦੋਂ ਸਵਾਲ ਹੁੰਦਾ ਕਿਉਂਕਿ ਪਹਿਲਾਂ ਵੀ ਅਸੀਂ ਤਾਂ ਸ਼ਿਫਟ ਕਰਾਏ ਹੋਏ ਆ ਕੈਦੀ ਕੋਈ ਇਹ ਨਹੀਂ ਪਹਿਲੀ ਵਾਰੀ ਨਹੀਂ ਇੱਕ ਐਕਟ ਵੀ ਹੈਗਾ ਟ੍ਰਾਂਸਫਰ ਆਫ ਪ੍ਰਿਜ਼ਨਰਸ ਐਕਟ ਜੀ ਉਹਦੇ ਤਹਿਤ ਕੈਦੀ ਜਿਹੜੇ ਸ਼ਿਫਟ ਹੁੰਦੇ ਆ ਇਹਦੇ 'ਤੇ ਕੋਈ ਜ਼ਿਆਦਾ ਕੋਈ ਮਸਲਾ ਨਹੀਂ ਹੈ ਅੱਛਾ ਡਾਕਟਰ ਸਾਹਿਬ ਇੱਕ ਛੋਟਾ ਜਿਹਾ ਸਵਾਲ ਹੈ ਕਿਉਂਕਿ ਜਦੋਂ ਉਹਨਾਂ ਨੇ 14 ਨਵੰਬਰ ਨੂੰ ਸ਼ੁਰੂ ਕੀਤਾ ਜਿਹੜਾ ਭੁੱਖ ਹੜਤਾਲ ਸ਼ੁਰੂ ਕੀਤੀ ਕਾਫੀ ਲੰਬਾ ਸਮਾਂ ਹੋਇਆ ਪਰ ਸ਼ਾਇਦ ਹਾਲੇ ਤੱਕ ਜਾਂ ਇਸ ਤੋਂ ਕੁਛ ਇੱਕ ਦੋ ਦਿਨ ਤੱਕ ਪੰਜਾਬ ਸਰਕਾਰ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਅਫੀਸ਼ੀਅਲ ਇਹਦੇ 'ਤੇ ਕੋਈ ਪ੍ਰਤੀਕਰਮ ਨਹੀਂ ਜਾਰੀ ਕੀਤਾ ਮਤਲਬ ਜਿਸ ਤਰ੍ਹਾਂ ਬਿਲਕੁਲ ਇਸ ਦੇ ਉੱਤੇ ਚੁੱਪੀ ਸੀਗੀ ਇਹਦਾ ਕੀ ਕਾਰਨ ਸੀ ਨਹੀਂ ਚੁੱਪੀ ਤਾਂ ਨਹੀਂ ਸੀ ਕੋਸ਼ਿਸ਼ ਤਾਂ ਨਾਲ ਦੇ ਨਾਲ ਹੀ ਜਿਹੜੀਆਂ ਨੇ ਉਹ ਸ਼ੁਰੂ ਹੋ ਜਾਂਦੀਆਂ ਨੇ ਕਿਉਂਕਿ ਪਹਿਲਾਂ ਡਿਟੇਲਸ ਕਿਸਮ ਦੀਆਂ ਨਹੀਂ ਸੀਗੀਆਂ ਕਿਸੇ ਦੇ ਕੋਲ ਵੀ ਕੀ ਡਿਮਾਂਡ ਹੈ ਕਿਹਨੂੰ ਰਿਲੀਜ਼ ਹੋਣਾ ਚਾਹੀਦਾ ਹੌਲੀ ਹੌਲੀ ਡਿਟੇਲਸ ਆਈਆਂ ਡਿਟੇਲਸ ਵੈਰੀਫਾਈ ਹੁੰਦੀਆਂ ਨੇ ਇਸ ਕਰਕੇ ਕੰਮ ਤੇ ਨਾਲ ਦੀ ਨਾਲ ਹੀ ਜਦੋਂ ਗੱਲ ਉੱਠੀ ਸੀ ਉਦੋਂ ਹੀ ਨਾਲ ਦੀ ਨਾਲ ਸ਼ੁਰੂ ਹੋ ਗਿਆ ਸੀਗਾ ਲੇਕਿਨ ਕਾਫੀ ਦੇਰ ਪਹਿਲਾਂ ਕਨਫਿਊਜ਼ਨ ਸੀ ਪਹਿਲਾਂ ਸੀ ਵੀ ਸੈਂਕੜੇ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਜੇਲ੍ਹਾਂ ਦੇ ਵਿੱਚ ਵੱਧ ਨੇ ਹੌਲੀ ਹੌਲੀ ਘੱਟਦੀ ਘੱਟਦੀ ਫਿਰ 6 ਤੇ ਗੱਲ ਆ ਗਈ ਕਿ 6 ਨੇ ਔਰ ਐਂਡ ਤੇ ਆ ਕੇ ਇਹਨਾਂ 6 ਦੀ ਫਿਰ ਉਹਨਾਂ ਸਟੇਟ ਗਵਰਨਮੈਂਟਾਂ ਤੋਂ ਵੈਰੀਫਾਈ ਕੀਤਾ ਗਿਆ ਕਿ ਕੀ ਕੀ ਇਹਦੇ ਇਫੈਕਟਸ ਨੇ ਕੀ ਕੀ ਦੇ ਜੀ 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 ਡਾਕਟਰ ਸਾਹਿਬ ਇੱਕ ਹੋਰ ਛੋਟਾ ਜਿਹਾ ਸਵਾਲ ਹੈਗਾ ਕਿ ਜਦੋਂ ਰਾਜੀਵ ਲੌਂਗੋਵਾਲ ਅਕਾਰਡ ਹੋਇਆ ਉਹਦੀ ਧਾਰਾ 6 ਦੇ ਵਿੱਚ ਇਹ ਲਿਖਿਆ ਸੀ ਕਿ ਆਰਮ ਫੋਰਸ ਸਪੈਸ਼ਲ ਪ੍ਰੋਟੈਕਸ਼ਨ ਐਕਟ ਖਤਮ ਕਰ ਦਿੱਤਾ ਜਾਏਗਾ ਅਤੇ ਸਧਾਰਨ ਅਦਾਲਤਾਂ ਦੇ ਵਿੱਚ ਹੀ ਮੁਕੱਦਮੇ ਚੱਲਣਗੇ ਸਧਾਰਨ ਐਕਟ ਦੇ ਵਿੱਚ ਪਰ ਹਾਲੇ ਵੀ ਮਤਲਬ ਉਹ ਤਾਂ ਐਕਟ ਖਤਮ ਹੋ ਗਿਆ ਪਰ ਕਾਫੀ ਸਿੰਘਾਂ ਦੇ ਉੱਤੇ ਉਹ ਟਾਡਾ ਐਕਟ ਅਜੇ ਵੀ ਲੱਗਾ ਹਾਲਾਂ ਟਾਡਾ ਐਕਟ ਖਤਮ ਵੀ ਹੋ ਗਿਆ ਪਰ ਉਹ ਉਹਨਾਂ ਦੇ ਉੱਤੇ ਚੱਲ ਰਿਹਾ ਇਹਦਾ ਕੀ ਕਾਰਨ ਹੈਗਾ ਨਹੀਂ ਅੱਜ ਦੇ ਕੇਸ ਨਹੀਂ ਕੇਸ ਬਹੁਤ ਪੁਰਾਣੇ ਆ ਜਿਵੇਂ ਲੁਧਿਆਣੇ ਵਾਲਾ ਜਿਹੜਾ ਕੇਸ ਸੀ 1987 ਦਾ ਕੇਸ ਸੀ ਜੀ ਜਿਹੜਾ ਇਹ ਇਕੱਲਾ ਟਾਡਾ ਐਕਟ ਨਹੀਂ ਜਿਹੜੇ ਦਿੱਲੀ ਸਪੈਸ਼ਲ ਪੁਲਿਸ ਐਕਟ ਹੈਗਾ ਜਿਹਦੇ ਅੰਦਰ ਸੀਬੀਆਈ ਇਨਵੈਸਟੀਗੇਸ਼ਨ ਕਰਦੀ ਹੈ ਜੀ ਉਹਨਾਂ ਦੇ ਕੇਸਾਂ ਦੇ ਵਿੱਚ ਵੀ ਜਿਹੜੀ ਹੈ ਸਟੇਟ ਗਵਰਨਮੈਂਟਾਂ ਦੇ ਉੱਤੇ ਬੰਦਿਸ਼ ਹੈ ਕਿ ਸਟੇਟ ਗਵਰਨਮੈਂਟਾਂ ਫੈਸਲਾ ਨਹੀਂ ਲੈ ਸਕਦੀਆਂ ਉਹਦਾ ਫੈਸਲਾ ਵੀ ਜਿਹੜੀ ਯੂਨੀਅਨ ਹੋਮ ਮਿਨਿਸਟਰੀ ਹੈ ਦੇਸ਼ ਦੀ ਉਹ ਕਰਦੀ ਹੈ ਜੀ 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 ਇਸ ਕਰਕੇ ਜਿਹੜੇ ਪੁਰਾਣੇ ਟਾਡਾ ਦੇ ਕੇਸ ਨੇ ਉਹ ਵੀ ਜਿਹੜੇ ਸੀਬੀਆਈ ਦੇ ਇਨਵੈਸਟੀਗੇਸ਼ਨ ਵਾਲੇ ਕੇਸ ਨੇ ਸਾਰੇ ਕੋਈ ਵੀ ਟੈਰਰ ਰਿਲੇਟਡ ਕੇਸ ਆ ਜੀ ਉਹਨਾਂ ਤੇ ਵੀ ਸਾਰਿਆਂ ਤੇ ਸਟੇਟ ਗਵਰਨਮੈਂਟਾਂ ਤੇ ਪਾਬੰਦੀ ਹੈ ਕਿ ਸਟੇਟ ਗਵਰਨਮੈਂਟਾਂ ਉਹਨਾਂ ਦੀ ਪ੍ਰੀ ਮੈਚੁਰ ਰਿਲੀਜ਼ ਬਿਲਕੁਲ ਨਹੀਂ ਕਰ ਸਕਦੀ ਮੈਂ ਉਹੀ ਬੇਨਤੀ ਕਰ ਰਿਹਾ ਸੀ ਕਿ ਜੇ ਉਸ ਸਮਝੌਤੇ ਦੇ ਵਿੱਚ ਉਹ ਸਪੈਸ਼ਲ ਐਕਟ ਖਤਮ ਕਰ ਦਿੱਤੇ ਗਏ ਤਾਂ ਕੀ ਅਕਾਲੀ ਦਲ ਇਹਦੇ ਲਈ ਵੀ ਕੋਸ਼ਿਸ਼ ਕਰੇਗਾ ਕਿ ਇਹ ਵੀ ਜਿਹੜੀਆਂ ਸਪੈਸ਼ਲ ਪ੍ਰੋਵੀਜ਼ਨ ਖਤਮ ਕੀਤੀਆਂ ਜਾਣ ਅਤੇ ਸਧਾਰਨ ਅਦਾਲਤਾਂ ਦੇ ਵਿੱਚ ਹੀ ਆਰਡੀਨਰੀ ਐਕਟਸ ਦੇ ਵਿੱਚ ਹੀ ਇਹ ਮੁਕੱਦਮੇ ਚਲਾਏ ਜਾਣ ਹੁਣ ਜਿਹੜੀ ਸੀਬੀਆਈ ਹੈ ਸੀਬੀਆਈ ਦੇ ਕੇਸ ਤਾਂ ਜਿਹੜੀਆਂ ਸੀਬੀਆਈ ਦੀਆਂ ਸਪੈਸ਼ਲ ਕੋਰਟਸ ਬਣੀਆਂ ਹੋਈਆਂ ਨੇ ਤਾਂ ਉਹੀ ਅਦਾਲਤਾਂ ਨੇ ਲੇਕਿਨ ਉਹ ਸੀਬੀਆਈ ਦੀਆਂ ਡੈਜ਼ਿਗਨੇਟਡ ਕੋਰਟਸ ਹੈਗੀਆਂ ਨੇ ਹਾਂਜੀ ਉਹਨਾਂ ਦੇ ਕੇਸ ਤਾਂ ਸਾਰੇ ਦੇਸ਼ ਦੇ ਵਿੱਚ ਉਹਨਾਂ ਅਦਾਲਤਾਂ 'ਚ ਚੱਲਦੇ ਆ ਜੀ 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 ਅਤੇ ਡਾਕਟਰ ਸਾਹਿਬ ਕੀ ਤੁਹਾਨੂੰ ਇੱਕ ਲੱਗਦਾ ਨਹੀਂ ਕਿ ਜਦੋਂ ਇਹਨਾਂ ਨੂੰ ਤਾਂ ਇੰਨੀਆਂ ਲੰਬੀਆਂ ਲੰਬੀਆਂ ਸਜ਼ਾਵਾਂ ਹੋ ਗਈਆਂ ਪਰ ਜਦੋਂ ਰੂਲ ਆਫ ਨਾ ਲਾ ਨਾ ਹੋਏ ਦੇਸ਼ ਵਿੱਚ ਜਿਨ੍ਹਾਂ ਦੇ ਉੱਤੇ ਮੁਕੱਦਮੇ ਚੱਲਣੇ ਚਾਹੀਦੇ ਸੀ ਉਹ ਇਨਸਾਫ ਨਹੀਂ ਮਿਲਿਆ ਕੀ ਇਸ ਦੇ ਨਾਲ ਇੱਕ ਥੋੜ੍ਹੀ ਜਿਹੀ ਫੀਲਿੰਗ ਕ੍ਰੀਏਟ ਨਹੀਂ ਹੁੰਦੀ ਕਿ ਬੇਗਾਨਗੀ ਦਾ ਅਹਿਸਾਸ ਨਹੀਂ ਹੁੰਦਾ ਜਿਵੇਂ ਦਿੱਲੀ ਦੇ ਕਤਲੇਆਮ ਦਾ ਹਾਲੇ ਤੱਕ ਕੁਛ ਨਹੀਂ ਕੀਤਾ ਗਿਆ ਥੋੜੇ ਥੋੜੇ ਜਿਹੇ ਨਹੀਂ ਬਹੁਤ ਜ਼ਿਆਦਾ ਲੋਕਾਂ ਨੂੰ ਫੀਲ ਹੁੰਦੀ ਹੈ ਉਹਦੇ ਮੁੱਦਾ ਅਸੀਂ ਇੱਕ ਵਾਰੀ ਨਹੀਂ ਲਗਾਤਾਰ ਇਸ ਮੁੱਦੇ ਦੇ ਉੱਤੇ ਸੰਘਰਸ਼ ਕਰਦੇ ਹਾਂ ਪਾਰਲੀਮੈਂਟ ਦੇ ਅੰਦਰ ਵੀ ਸਟੇਟ ਅਸੈਂਬਲੀ 'ਚ ਵੀ ਅਸੀਂ ਇਸ ਵਾਰੀ ਵੀ ਜਿਹੜੀ 1984 ਦਾ ਆਪਣੇ ਪੰਜਾਬ ਵਿਧਾਨ ਸਭਾ ਦੇ ਵਿੱਚ ਜਿਹੜੀ ਜ਼ਿਕਰ ਵਾਰ ਵਾਰ ਹੋਇਆ ਜੀ
ਇਹ ਬਹੁਤ ਜਿਹੜੀ ਹੈ ਸਾਰੇ ਲੋਕੀ ਫੀਲ ਕਰਦੇ ਆ, ਕੱਲਾ ਸਿੱਖ ਹੀ ਨਹੀਂ ਫੀਲ ਕਰਦੇ, ਜਿਹੜੇ ਹੋਰ ਵੀ ਲੋਕੀ ਮਨੁੱਖੀ ਅਧਿਕਾਰਾਂ ਦੇ ਵਿੱਚ ਵਿਸ਼ਵਾਸ ਰੱਖਦੇ ਆ ਚਾਹੇ ਦੂਜਾ ਧਰਮ ਦੇ ਆ ਉਹ ਵੀ ਫੀਲ ਕਰਦੇ। ਇਹ ਕੋਈ ਚੰਗੀ ਗੱਲ ਨਹੀਂ, ਕਿਉਂਕਿ 30 ਸਾਲ ਲਗਾਤਾਰ ਇਨਸਾਫ਼ ਤਾਂ ਕੀ ਦੇਣਾ ਸੀ, ਉਲਟਾ ਦੂਜੇ ਪਾਸੇ ਜਿਹਨਾਂ ਲੋਕਾਂ ਨੇ ਉਹ ਜਿਹੜਾ ਕਤਲੇਆਮ ਕਰਵਾਇਆ ਸੀ ਉਹਨਾਂ ਨੂੰ ਨਵਾਜਿਆ ਗਿਆ, ਉਹਨਾਂ ਨੂੰ ਵਾਰ ਵਾਰ ਪਾਰਲੀਮੈਂਟ ਦੀਆਂ ਟਿਕਟਾਂ ਦਿੱਤੀਆਂ ਗਈਆਂ, ਵਾਰ ਵਾਰ ਐਮ ਐਲ ਏ ਦੀਆਂ ਟਿਕਟਾਂ ਦਿੱਤੀਆਂ ਗਈਆਂ। ਹੁਣ ਵੀ ਸੱਜਣ ਕੁਮਾਰ ਦਾ ਮੁੰਡਾ ਜਿਹੜਾ ਦਿੱਲੀ ਦੇ ਵਿੱਚ ਇਲੈਕਸ਼ਨ ਲੜਿਆ ਕਾਂਗਰਸ ਦੀ ਟਿਕਟ ਦੇ ਉੱਤੇ, ਜਗ ਪ੍ਰਵੇਸ਼ ਕਰਕੇ ਇਹਨਾਂ ਚੀਜ਼ਾਂ ਦਾ ਰੋਸਤਾ ਰਹਿੰਦਾ ਹੀ ਲੋਕਾਂ ਦੇ। ਜੀ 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 ਅਤੇ ਡਾਕਟਰ ਸਾਹਿਬ ਉਹਨਾਂ ਦਾ ਤੁਸੀਂ ਡਾਕਟਰ ਵੀ ਹੋ, ਰਾਜਨੀਤਿਕ ਵੀ ਹੋ, ਸਲਾਹਕਾਰ ਵੀ ਹੋ, ਭਾਈ ਗੁਰਬਖਸ਼ ਸਿੰਘ ਦੀ ਹਾਲਤ ਕੀ ਹੈਗੀ ਹੈ ਮੈਡੀਕਲੀ? ਉਹਨਾਂ ਨੂੰ ਮੈਡੀਕਲੀ ਜਿਹੜੀ ਹੈ, ਜਿਹੜੀ ਕੱਲ੍ਹ ਦੁੱਖ ਦਿਨ ਦੀ ਸਮੱਸਿਆ ਹੈ ਕਿ ਠੰਡ ਜ਼ਿਆਦਾ ਕਰਕੇ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਜਿਹੜੀ ਹੈ ਬਹੁਤ ਜ਼ਿਆਦਾ ਠੰਡ ਹੋਣ ਕਰਕੇ ਕੱਲ੍ਹ ਉਹਨਾਂ ਦੀ ਜਿਹੜੀ ਹੈ ਖਾਂਸੀ ਵਗੈਰਾ ਅਤੇ ਥੋੜ੍ਹੀ ਨਮੋਨੀਆ ਦੀ ਸ਼ਿਕਾਇਤ ਹੋਈ ਸੀ। ਅੱਛਾ, ਕੱਲ੍ਹ ਅਸੀਂ ਤਾਂ ਰਿਕੁਐਸਟ ਕੀਤੀ ਸੀ ਕਿ ਇੱਥੇ ਫੋਰਟਿਸ ਹੋਸਪਿਟਲ ਉਹਨਾਂ ਨੂੰ ਐਡਮਿਟ ਕਰਵਾਤਾ ਜਾਵੇ ਜੀ, ਪਰ ਉਸ ਗੱਲ 'ਤੇ ਉਹ ਨਹੀਂ ਮੰਨੇ। ਫਿਰ ਸੀ ਐਮ ਸਾਹਿਬ ਨੇ ਆਰਡਰ ਕਰਕੇ ਫੋਰਟਿਸ ਦੀ ਜਿਹੜੀ ਟੀਮ ਹੈ ਜਿਹੜਾ ਬੈਸਟ ਹੋਸਪਿਟਲ ਹੈ ਮੋਹਾਲੀ ਉਹ ਉੱਥੇ ਡਿਪਿਊਟ ਕੀਤੀ ਹੈ, ਉਹਨਾਂ ਨੂੰ ਉੱਥੋਂ ਟੈਂਟ 'ਚੋਂ ਰਿਕੁਐਸਟ ਕੀਤੀ ਸੀ ਵੀ ਪਿੱਛੇ ਗੁਰਦੁਆਰਾ ਸਾਹਿਬ ਦੇ ਅੰਦਰ ਇਮਾਰਤ ਦੇ ਵਿੱਚ ਜਿਹੜੀ ਹੈ ਜਿੱਥੇ ਥੋੜ੍ਹਾ ਬਹੁਤਾ ਹੀਟਰ ਵਗੈਰਾ ਲਾ ਕੇ ਗਰਮੀ ਦੇ ਨਾਲ ਉਹਨਾਂ ਨੂੰ ਸੇਫਲੀ ਰੱਖਿਆ ਜਾ ਸਕੇ। ਉਹ ਸ਼ਾਇਦ ਰਾਤੀ ਜਿਹੜੇ ਆ ਉਹਦੇ ਵਾਸਤੇ ਸਹਿਮਤ ਹੋਏ ਸੀ ਕਿ ਅਸੀਂ ਪਿੱਛੇ ਹਾਲ ਦੇ ਵਿੱਚ ਸ਼ਿਫਟ ਕਰ ਦਿੰਦੇ ਹਾਂ, ਕਿਉਂਕਿ ਠੰਡ, ਕਿਉਂਕਿ ਕੁਦਰਤੀ ਮੌਸਮ ਹੈ ਅਤੇ ਬਾਹਰ ਜਿਹੜੀ ਟੈਂਟਾਂ ਦੇ ਵਿੱਚ ਇੰਨੀ ਠੰਡ ਦੇ ਵਿੱਚ ਰਹਿਣਾ ਉਹਦੇ ਵਾਸਤੇ ਉਹਨਾਂ ਵਾਸਤੇ ਵੀ ਜਿਹੜੇ ਉਹਨਾਂ ਦੇ ਪਰਿਵਾਰ ਦੇ ਮੈਂਬਰ ਉਹਨਾਂ ਦੇ ਸਾਥੀ ਨੇ ਸਾਰਿਆਂ ਵਾਸਤੇ ਠੀਕ ਨਹੀਂ ਸੀ। ਇਸ ਕਰਕੇ ਰਾਤੀ ਮੁੱਖ ਮੰਤਰੀ ਸਾਹਿਬ ਨੇ ਆਪ ਆਰਡਰ ਕਰਕੇ ਜਿਹੜੀ ਫੋਰਟਿਸ ਦੀ ਟੀਮ ਨੂੰ ਹਦਾਇਤ ਕੀਤੀ ਕਿ ਉੱਥੇ ਰਹੇ। ਕੋਸ਼ਿਸ਼ ਤਾਂ ਇਹ ਕੀਤੀ ਸੀ ਕਿ ਉਹ ਜਿਹੜੇ ਹੋਸਪਿਟਲ ਸ਼ਿਫਟ ਹੋ ਜਾਣ ਤੇ ਪ੍ਰੋਪਰ ਜਿਹੜੀ ਹੈ ਉਹਨਾਂ ਦੀ ਹੋਰ ਵੀ ਟ੍ਰੀਟਮੈਂਟ ਹੋਵੇ, ਪਰ ਉਸ ਵਾਸਤੇ ਉਹ ਸਹਿਮਤ ਨਹੀਂ ਹੋਏ ਤੇ ਫਿਰ ਸਰਕਾਰ ਨੇ ਜਿਹੜੀ ਪਿੱਛੇ ਜਿਹੜੀ ਹੈ ਅੰਦਰ ਉਹਦੇ ਗੁਰਦੁਆਰਾ ਸਾਹਿਬ ਦੇ ਇਮਾਰਤ ਦੇ ਅੰਦਰ ਉੱਥੇ ਜਿਹੜੀ ਹੈ ਨਾਲ ਦੇ ਨਾਲ ਡਾਕਟਰਾਂ ਦੀ ਟੀਮ ਜਿਹੜੀ ਹੈ ਉਹਨੂੰ ਹਦਾਇਤ ਕੀਤੀ ਹੈ ਕਿ ਕੋਈ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਸਮੱਸਿਆ ਨਾ ਆਵੇ, ਇਸ ਕਰਕੇ ਉਹ ਟੀਮ ਸਾਰੀ ਉੱਥੇ ਜਾਂਚ ਕਰੇ, ਟੈਸਟ ਕਰੇ, ਉਹਨਾਂ ਦੀ ਪੂਰੀ ਟ੍ਰੀਟਮੈਂਟ ਕਰੇ। ਮੇਰਾ ਸਿਰਫ ਅਖੀਰਲਾ ਸਵਾਲ ਹੈ ਡਾਕਟਰ ਸਾਹਿਬ, ਕੀ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੀ ਮੰਗ ਦੀ ਪ੍ਰੋੜਤਾ ਕਰਦੀ ਹੈ, ਸਪੋਰਟ ਕਰਦੀ ਹੈ, ਅਤੇ ਤੁਹਾਨੂੰ ਲੱਗਦਾ ਹੈ ਕਿੰਨੀ ਛੇਤੀ ਇਹ ਮਸਲਾ ਹੱਲ ਹੋ ਜਾਏਗਾ? ਦੇਖੋ, ਜਿਹੜੀ ਇਨਸਾਨੀਅਤ ਦੇ ਨਾਤੇ ਕੁਛ ਗੱਲਾਂ ਹੁੰਦੀਆਂ ਨੇ, ਕਿਉਂਕਿ ਭਾਵੇਂ ਜਿਹੜੀ ਲਾਈਫ ਇੰਪਰਿਜ਼ਨਮੈਂਟ ਹੈ ਇਹਦੇ ਵਿੱਚ ਰਾਈਟ ਤਾਂ ਨਹੀਂ ਕਿਹਾ ਜਾਂਦਾ ਕਾਨੂੰਨੀ ਤੌਰ ਤੇ ਕਿ ਕਿਸੇ ਦਾ ਰਾਈਟ ਹੈ ਕਿ ਇੰਨੇ ਸਾਲਾਂ ਬਾਅਦ ਉਹ ਘਰ ਚਲਾ ਜਾਏਗਾ, ਲੇਕਿਨ ਇੱਕ ਪ੍ਰੈਸੀਡੈਂਟਸ ਹੁੰਦੀਆਂ ਨੇ, ਰਵਾਇਤਾਂ ਹੁੰਦੀਆਂ ਨੇ ਜਿਹਦੇ ਉੱਤੇ ਸਾਰੇ ਕੰਮ ਚੱਲਦੇ ਨੇ ਕਿ ਬਹੁਤ ਸਾਰੇ ਕੈਦੀਆਂ ਨੂੰ 14 ਸਾਲ ਬਾਅਦ ਜਿਹੜੀ ਹੈ ਛੋਟ ਮਿਲ ਜਾਂਦੀ ਹੈ ਜੀ, ਉਹਨਾਂ ਦੇ ਕੰਡਕਟ ਕਰਕੇ ਜਾਂ ਉਹਨਾਂ ਦੇ ਪਰੋਲ ਦੇ ਬਿਹੇਵੀਅਰ ਕਰਕੇ ਜਾਂ ਹੋਰ ਕਾਰਨਾਂ ਕਰਕੇ ਜਾਂ ਸਿਫਟ ਕਰਕੇ ਜਾਂ ਪਰਿਵਾਰਕ ਮੁਸ਼ਕਲਾਂ ਕਰਕੇ ਜੀ ਮੌਕਾ ਦਿੱਤਾ ਜਾਂਦਾ, ਕਿਉਂਕਿ ਅਲਟੀਮੇਟਲੀ ਜਿਹੜਾ ਜੇਲ੍ਹ ਦਾ ਮਤਲਬ ਹੈ ਉਹ ਇਨਸਾਨ ਨੂੰ ਸੁਧਾਰਨ ਦਾ, ਤਾਂ ਕਿ ਉਹਨੂੰ ਜਿਹੜਾ ਖਤਮ ਕਰਨ ਦਾ। ਠੀਕ ਹੈ, ਇਸ ਕਰਕੇ ਇੱਕ ਚੰਗਾ ਇਨਸਾਨ ਘਰ ਜਾਵੇ, ਸੋਸਾਇਟੀ ਦੇ ਵਿੱਚ ਜਾ ਕੇ ਬੈਠੇ, ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਜਾ ਕੇ ਬੈਠੇ, ਇਹ ਹੱਕ ਜ਼ਿੰਦਗੀ ਦੇ ਵਿੱਚ ਕਿਸੇ ਵੇਲੇ ਕਿਸੇ ਉਮਰ ਦੇ ਵਿੱਚ ਕੋਈ ਗੱਲ ਹੋ ਜਾਂਦੀ ਹੈ ਤੇ ਇੰਨੇ ਸਜ਼ਾ ਕੱਟਣ ਤੋਂ ਬਾਅਦ ਜਿਹੜਾ ਹੱਕ ਬਾਕੀਆਂ ਨੂੰ ਦਿੱਤਾ ਜਾਂਦਾ ਉਹ ਇਹਨਾਂ ਨੂੰ ਵੀ ਮਿਲ ਜਾਵੇ ਤੇ ਬੜੀ ਚੰਗੀ ਗੱਲ ਹੈ। ਬਿਲਕੁਲ, ਜਿਹੜਾ ਉਹਦੇ ਨਾਲ ਜਿਹੜੇ ਤੁਸੀਂ ਦੂਜੀਆਂ ਗੱਲਾਂ ਨਾਲ ਕਰਦੇ ਹੋ, ਜਿਹੜੀ ਹੁਣੇ ਤੁਸੀਂ ਕੀਤੀ ਹੈ, ਜਿਹੜੀ ਦੂਸਰੀ ਭਾਵਨਾ ਪੈਦਾ ਹੁੰਦੀ ਹੈ ਵੀ ਜਿਹਨਾਂ ਨੂੰ ਅੰਦਰ ਜਾਣਾ ਚਾਹੀਦਾ ਸੀ ਉਹ 30 ਸਾਲ ਤੋਂ ਬਾਹਰ ਬੈਠੇ ਆ, ਜਿਹੜੇ ਅੰਦਰ ਆ ਬਾਹਰ ਨਹੀਂ ਆ ਰਹੇ, ਜਿਹੜੇ ਜਿਹਨਾਂ ਨੂੰ ਜਾਣਾ ਚਾਹੀਦਾ ਅੰਦਰ ਨਹੀਂ ਜਾ ਰਹੇ, ਇਹ ਜਿਹੜਾ ਡਿਫਰੈਂਸ ਹੈ ਇਹ ਵੀ ਲੋਕਾਂ ਦੀ ਭਾਵਨਾ ਵੀ ਜਿਹੜੀ ਇਹਦੇ ਨਾਲ ਠੀਕ। ਜੀ ਬਿਲਕੁਲ ਬਿਲਕੁਲ, ਜਿਹੜੀ ਤੁਸੀਂ ਇਹ ਗੱਲ ਕਹਿ ਰਹੇ ਹੋ, ਸੋ ਕਿਉਂਕਿ ਜਿਹੜਾ ਪ੍ਰੈਸੀਡੈਂਟ ਹੈ ਉਹ ਵੀ ਇੱਕ ਬਹੁਤ ਵੱਡਾ ਸੋਰਸ ਹੁੰਦਾ ਲਾਅ ਦਾ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਡਾਕਟਰ ਸਾਹਿਬ, ਤੁਸੀਂ ਸਾਰੀ ਪੋਜੀਸ਼ਨ ਨੂੰ ਕਲੀਅਰ ਕੀਤਾ, ਔਰ ਆਸ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ ਇਹ ਮਸਲਾ ਛੇਤੀ ਤੋਂ ਛੇਤੀ, ਜਿਹੜੀਆਂ ਭਾਵਨਾਵਾਂ ਸਾਰੇ ਕੌਮ ਦੀਆਂ, ਸਾਰੇ ਸੰਸਾਰ ਦੇ ਸਿੱਖਾਂ ਦੀਆਂ ਜੁੜੀਆਂ, ਅਤੇ ਨਾ ਕੇਵਲ ਪੰਜਾਬ ਦੇ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਇੱਕ ਸਮਾਂ ਹੈ ਵਕਫੇ ਦਾ, ਉਹਦੇ ਬਾਅਦ ਮੁੜ ਹਾਜ਼ਰ ਹੁੰਦੇ ਹਾਂ, ਤੁਸੀਂ ਕਿਰਪਾ ਕਰਕੇ ਲਾਈਨ ਦੇ ਉੱਤੇ ਰਹੋ, ਔਰ ਆਪਣੇ ਵਿਚਾਰ ਜ਼ਰੂਰ ਦੱਸੋ ਕਿ ਤੁਸੀਂ ਇਹ ਸਾਰੀ ਗੱਲਬਾਤ ਸੁਣੀ, ਇਸ ਨੂੰ ਤੁਸੀਂ ਕਿਸ ਨਜ਼ਰੀਏ ਤੋਂ ਵੇਖਦੇ ਹੋ। ਇੱਕ ਵਕਫੇ ਦੇ ਬਾਅਦ ਇਹ ਗੁਰਾਂ ਦੇ
धन गुरु गोविंद सिंह दे हीरे पुत्र उन्होंने कंधा चढ़े भैड़िया देखो छे साल के बच्चे चेता करके कि पोतरा कितों भज के तेरी गोदी चढ़ता जे मारन का फतेह सिंह शहीद का होता भैड़िया जलादा हीरे कंधा च जड़े जो प्रॉब्लम नो प्रॉब्लम कंप्यूटेक्स आईएनसी आओ ते अपने टैक्सां दा मसला सुलझाओ कंप्यूटेक्स आईएनसी बिजनेस अते पर्सनल इनकम टैक्स असी पेरोल एंड सर्टिफाइड पेरोल टैक्सेस एमटीए टैक्सेस वर्कर्स कंपनसेशन बुककीपिंग आदि भी करते हां कंप्यूटेक्स आईएनसी हर वेले तुहाडी सेवा दे विच हाजिर है 20 सालां दा तजुर्बा वी कवर ऑल 50 स्टेट्स असी पंजाबी उर्दू अते होर भी भाषा बोलदे हां वधेरी जानकारी लिए सानू कॉन्टैक्ट करो 718-371-5555 718-426-5695 ਤਜਰਬੇਕਾਰ ਵਕੀਲਾਂ ਦੀ ਟੀਮ ਜਿਨ੍ਹਾਂ ਨੂੰ ਮਹਾਰਤ ਹਾਸਿਲ ਹੈ ਇਮੀਗ੍ਰੇਸ਼ਨ ਇਨਕਲੂਡਿੰਗ ਅਸਾਈਲਮ ਡਿਪੋਰਟੇਸ਼ਨ ਡਿਫੈਂਸ ਫੈਮਿਲੀ ਐਮਪਲੋਇਮੈਂਟ ਐਂਡ ਇਨਵੈਸਟਮੈਂਟ ਬੇਸਡ ਇਮੀਗ੍ਰੇਸ਼ਨ ਇਥੇ ਹਰ ਤਰ੍ਹਾਂ ਦੇ ਕ੍ਰਿਮੀਨਲ ਕੇਸਿਸ ਜਿਵੇਂ ਵਾਇਲੇਸ਼ਨ ਟੈਕਸੀ ਲਿਮੋਜ਼ਿਨ ਕਮਿਸ਼ਨ ਦੇ ਮਾਮਲੇ ਰੈਜ਼ੀਡੈਂਸ਼ੀਅਲ ਅਤੇ ਕਮਰਸ਼ੀਅਲ ਕਲੋਜ਼ਿੰਗ ਡਾਈਵੋਰਸ ਕੇਸਿਸ ਵਿਲ ਅਤੇ ਟਰਸਟ ਰਿਲੇਟਡ ਕੇਸਿਸ ਵੀ ਸੋਲਵ ਕੀਤੇ ਜਾਂਦੇ ਨੇ ਕਲਾਇੰਟਸ ਦੀ ਸੁਵਿਧਾ ਲਈ ਸਾਡੀਆਂ ਬ੍ਰਾਂਚਿਸ ਹਰ ਮੇਜਰ ਟ੍ਰੇਨ ਲਾਈਨਸ ਦੇ ਨਜ਼ਦੀਕ ਹਨ JZE4523 ਅਸੀਂ ਵੀਕਐਂਡ ਅਤੇ ਲੇਟ ਆਰ ਅਪਾਇੰਟਮੈਂਟ ਵੀ ਲੈਂਦੇ ਹਾਂ ਅਸੀਂ ਬੋਲਾਂਗੇ ਤੁਹਾਡੀ ਬੋਲੀ ਕੰਟੈਕਟ ਕਰਨ ਤੇ ਤੁਹਾਨੂੰ ਮਿਲੇਗਾ ਤੁਰੰਤ ਤਸੱਲੀ ਬਖਸ਼ ਰਿਸਪੌਂਸ ਕੰਟੈਕਟ ਕਰਨ ਲਈ ਸਾਡੇ ਨੰਬਰਸ ਨੇ 888-824-7227 ਅਤੇ 917-728-0049 Apna Bazaar Cash and Carry, the biggest and the oldest grocery store in the town. For all your daily groceries, fresh produce, fruits and vegetables. More than 12,000 grocery items and produced at competitive prices. Apna Bazaar Cash and Carry. Ample free parking. Apna Bazaar, Edison, New Jersey. व्हाइट होल व्हीट आटा फाइबर वाला शेर व्हाइट होल व्हीट आटा फाइबर वाला हार्ट एंड स्ट्रोक फाउंडेशन और होल ग्रेन काउंसिल से अप्रूव आपका हाजमा करे बढ़िया कोलेस्ट्रॉल और वेट कंट्रोल में करे आपकी मदद और हार्ट डिजीज से आपको रखे सुरक्षित शेर व्हाइट होल व्हीट आटा शेर आटा घर लाओ Raja Quality Sweets and Snacks, New York Beach. Pure Vegetarian Khana. Desi Kyodhya Mathanya.
स्नैक्स अते पूरी छोले दे बादशाह साडी पछाण खाने दे नाल नाल गाहकां दी पूरी तसल्ली है। असी केटरिंग भी करते हां। साडी शॉप महाराजा स्वीट 73 ओवले 10 37th एवेन्यू जैक्सन हाइट्स विच है। और जानकारी दे लई कॉल कर सकते हो 718-505-2680। अंबा ज्वेलर्स 30 साल तो तुहाडा अपना परोसेमंद ज्वेलर। ब्याह होवे या त्योहार एथे तुहानू मिलेगी हर तरह दी डायमंड गोल्ड ते सिल्वर ज्वेलरी। नाल ही अवेलेबल हन 24 कैरेट गोल्ड क्वाइंस ते डिजाइनर गिफ्ट। हर तरह दी डिजाइनर ते ट्रेडिशनल ज्वेलरी ले विजिट करो अंबा ज्वेलर्स 3713 74th स्ट्रीट जैक्सन हाइट्स न्यूयॉर्क। फोन 718-639-2300। दीदी मैं तो भूल ही गई थी, मम्मी ने तेरे लिए असली घी भेजा है और मैंने स्पेशली पैक किया। अच्छा जल्दी आना। क्या कर रही है लक्ष्मी? आई आई, पहले अपनी आंखें बंद करो दीदी। ऐसा घी सिर्फ मम्मी ही बना सकती है। सब लक्ष्मी माँ की कृपा है। लक्ष्मी घी, मेड प्योर, मेड फ्रेश, मेड हियर। ਗੈਟ ਪੰਜਾਬੀ ਦੇ ਦਾਨਸ਼ਵਰ ਦਰਸ਼ਕਾਂ ਅਤੇ ਸੁਚੇਤ ਸਰੋਤਾ ਜਨਾਂ ਦਾ ਵਕਫੇ ਦੇ ਬਾਅਦ ਨਿੱਘਾ ਸਵਾਗਤ ਹੈ। ਤੁਸੀਂ ਇਸ ਤੋਂ ਪਹਿਲਾਂ ਵੱਖ ਵੱਖ ਜਿਹੜੇ ਮਹਿਮਾਨ ਹੈ, ਜਿਹੜੇ ਐਕਸਪਰਟਸ ਹੈ, ਕਾਨੂੰਨੀ ਮਾਹਿਰ, ਉਹਨਾਂ ਦੀ ਗੱਲਬਾਤ ਸੁਣੀ ਔਰ ਅੱਜ ਤੁਸੀਂ ਸਰਕਾਰ ਔਰ ਸ਼੍ਰੋਮਣੀ ਅਕਾਲੀ ਦਲ ਦਾ ਪੱਖ ਵੀ ਡਾਕਟਰ ਦਲਜੀਤ ਸਿੰਘ ਚੀਮਾ ਕੋਲੋਂ ਸੁਣਿਆ। ਤੁਹਾਡੇ ਵਿਚਾਰਾਂ ਦੀ ਲੋੜ ਹੈ, ਸਵਾਗਤ ਹੈ ਜੀ ਆਇਆਂ ਨੂੰ। ਤੁਸੀਂ ਸਾਨੂੰ 516-825-0006 ਦੇ ਉੱਤੇ ਜ਼ਰੂਰ ਫੋਨ ਕਰਕੇ ਆਪਣੇ ਵਿਚਾਰ ਦਰਜ ਕਰਾਓ। ਹੈਲੋ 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 ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਂਬਾ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਣ ਬੋਲ ਰਹੇ ਵੀਰ? ਹਾਂਜੀ ਵੀਰ ਜੀ, ਮੈਂ ਕਰਨਜੀਤ ਸਿੰਘ ਬੋਲ ਰਿਹਾ ਪੈਨਸਲਵੇਨੀਆ ਤੋਂ। ਜੀ ਜੀ, ਹੁਕਮ ਕਰੋ। ਨਹੀਂ ਹੁਕਮ ਤਾਂ ਨਹੀਂ, ਅਰਜੀ ਹੈ। ਥੈਂਕ ਯੂ ਤੁਹਾਡਾ, ਤੁਸੀਂ ਸ਼ੋਅ ਦੇ ਵਿੱਚ ਭਾਈ ਗੁਰਬਖਸ਼ ਸਿੰਘ ਦੀ ਨਿਊਜ਼ ਲੈ ਕੇ ਆਏ ਜੀ, ਲੈ ਕੇ ਆ ਰਹੇ ਹੋ, ਤੁਹਾਡਾ ਬਹੁਤ ਬਹੁਤ ਥੈਂਕ ਯੂ ਜੀ ਜੀ। ਤੇ ਦੂਜਾ ਇੱਕ ਛੋਟਾ ਜਿਹਾ ਮੈਸੇਜ ਸੀ ਕਿ ਜੇ ਆਪਾਂ ਸਾਰੀ ਸਿੱਖ ਕੌਮ ਜਿੰਨੀ ਵੀ ਹੈ ਕਿ ਅਗਰ ਆਪਾਂ ਹਿੰਦੀ ਚੈਨਲ ਕਟਵਾਈਏ ਡਿਸ਼ ਨੈਟਵਰਕ ਨੂੰ ਕਹਿ ਕੇ ਕਿ ਇਹ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਨੇ ਸਿੱਖਾਂ ਨਾਲ, ਕਿ ਨਹੀਂ ਕਰਾ ਸਕਦੇ ਆਪਾਂ? ਦੇਖੋ ਗੱਲ ਇਹ ਹੈ, ਇਸ ਤਰ੍ਹਾਂ ਦਾ ਮੇਰਾ ਖਿਆਲ ਹੈ ਸਟੈਪ ਕਿਉਂਕਿ ਕਿਸੇ ਭਾਸ਼ਾ ਦੇ ਨਾਲ ਨਹੀਂ ਹੁੰਦਾ ਹੈਗਾ, ਕਿਸੇ ਭਾਸ਼ਾ ਦੇ ਵਿਰੋਧ ਵਿੱਚ ਨਹੀਂ ਅਸੀਂ ਖੜ ਸਕਦੇ। ਬਾਕੀ ਹਰ ਚੈਨਲ ਦੀ, ਹਰ ਇੱਕ ਦੀ ਆਪਣੀ ਮਰਜ਼ੀ ਹੈ, ਤੁਸੀਂ ਉਹਨਾਂ ਚੈਨਲਸ ਵਾਲਿਆਂ ਨਾਲ ਗੱਲ ਕਰ ਸਕਦੇ ਹੋ ਕਿ ਉਹਨਾਂ ਦੀ ਕੀ ਮਜਬੂਰੀ ਹੈ ਜਾਂ ਉਹਨਾਂ ਦੀ ਕੀ ਪਾਲਿਸੀ ਹੈ। ਸੋ ਕਿਸੇ ਦੂਸਰੇ ਦੇ ਬਾਰੇ ਅਸੀਂ ਕੋਈ ਵੀ ਪ੍ਰਤੀਕਰਮ ਨਹੀਂ, ਬਿਜ਼ਨਸ ਵਾਈਜ਼ ਨਹੀਂ ਮੈਂ ਕਹਿ ਰਿਹਾ, ਮੈਂ ਸਿਧਾਂਤ ਦੀ ਤਰ੍ਹਾਂ ਕਹਿ ਰਿਹਾ। ਕਿਉਂਕਿ ਜੇ ਮੈਂ ਇੱਕ ਗੱਲ ਬੜੀ ਸਪਸ਼ਟ ਕਰ ਦਿਆਂ ਕਿ ਭਾਸ਼ਾ ਦੇ ਨਾਲ ਕੋਈ ਵਿਰੋਧ ਨਹੀਂ ਹੁੰਦਾ, ਜੇ ਭਾਸ਼ਾ ਦੇ ਨਾਲ ਹੋਏ, ਜਿਸ ਬੰਦੇ ਨੇ ਗੁਰਬਾਣੀ ਸਮਝਣੀ ਹੈ, ਗੁਰਬਾਣੀ ਸਿੱਖਣੀ ਹੈ, ਉਹਨੂੰ ਦੋ ਭਾਸ਼ਾਵਾਂ ਦਾ ਗਿਆਨ ਜ਼ਰੂਰੀ ਹੈ, ਸੰਸਕ੍ਰਿਤ ਦਾ ਅਤੇ ਫਾਰਸੀ ਦਾ, ਇਹ ਦੋਨੋਂ ਮੂਲ ਸਰੋਤ ਹੈ ਜੇ ਅਗਰ ਗੁਰਬਾਣੀ ਨੂੰ ਸਮਝਣਾ। ਭਾਸ਼ਾ ਦੇ ਵਿਰੋਧ ਵਿੱਚ ਨਹੀਂ, ਹਾਂ ਕੋਈ ਵਿਅਕਤੀ ਅਗਰ ਪੰਜਾਬੀ ਦੇ ਵਿੱਚ ਵੀ ਗਲਤ ਗੱਲ ਕਰ ਰਿਹਾ ਹੈ ਤਾਂ ਉਹਦਾ ਵਿਰੋਧ ਹੋ ਸਕਦਾ, ਨਾ ਕਿ ਭਾਸ਼ਾ ਦਾ ਔਰ ਭਾਸ਼ਾਈ ਚੈਨਲ ਦਾ। ਬਹੁਤ ਬਹੁਤ ਧੰਨਵਾਦ। ਬਿਲਕੁਲ ਜੀ, ਪਰ ਤੁਹਾਨੂੰ ਲੱਗ ਨਹੀਂ ਰਿਹਾ ਕਿ ਆਪਾਂ ਕੋਈ ਵੀ ਨਿਊਜ਼ ਨਹੀਂ ਵਿਖਾ ਰਹੇ ਜਾਂ ਡਿਸਕ੍ਰਿਮੀਨੇਸ਼ਨ ਹੋ ਰਿਹਾ? ਤੁਸੀਂ ਤਾਂ ਬਹੁਤ ਸਿਆਣੇ ਔਰ ਦੇਖੋ ਜਿਹੜਾ ਜਿਹੜਾ ਦਿਖਾ ਰਿਹਾ ਉਹ ਦੇਖੀ ਜਾਓ। ਬਹੁਤ ਬਹੁਤ ਧੰਨਵਾਦ ਤੁਹਾਡਾ। ਹੈਲੋ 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 ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਬਖਸ਼ ਸਿੰਘ ਬੋਲਦਾ, ਅਮਰੀਕਾ ਤੋਂ। ਜੀ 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 ਸਰ, ਗੁਰਬਖਸ਼ ਸਿੰਘ ਜੀ ਜੀ ਆਇਆਂ ਨੂੰ। ਮੈਂ ਤੁਹਾਡਾ ਪ੍ਰੋਗਰਾਮ ਵੇਖਦਾ ਸਾਂ ਜੀ, ਤੁਸੀਂ ਡਾਕਟਰ ਦਲਜੀਤ ਸਿੰਘ ਹੋਣਾ ਨੂੰ ਬਹੁਤ ਸੋਹਣੇ ਕੁਐਸਚਨ ਕੀਤੇ, ਤੇ ਇਹ ਲੋਕ ਪ੍ਰੋਫੈਸ਼ਨਲ ਹੁੰਦੇ ਨੇ ਜੀ, ਇਹ ਬੜੀ ਮੁਹਾਰਤ ਹੈ ਇਹਨਾਂ ਨੂੰ, ਇਹ ਕਈ ਸਵਾਲਾਂ ਦੇ ਜਵਾਬ ਤੇ ਬੜਾ ਠੀਕ ਦਿੰਦੇ ਨੇ, ਤੇ ਕਈਆਂ ਸਵਾਲਾਂ ਦੇ ਜਵਾਬ ਇਹਨਾਂ ਨੂੰ ਪਤਾ ਹੈ ਵੀ ਕਿੱਦਾਂ ਵਲ ਵਲੇਵੇਂ ਪਾ ਕੇ ਤੇ ਉਹਨੂੰ ਅਵੋਇਡ ਕਰ ਲੈਣਾ ਹੈ। ਜਦੋਂ ਤੁਸੀਂ ਪੁੱਛਿਆ ਵੀ ਇਹ 34-35 ਦਿਨ ਹੋ ਗਏ ਨੇ ਤੇ
अपना ये वाल कोई ध्यान ही नहीं दिता, गुरबख्श होना की सेहत इनी खराब हो रही है। तो कहिंदा जी शुरू तो ही ध्यान तो बड़ा सी, पर विच कई डिटेल्स होंदियां जिन्हां नूं पूरियां करदे इन्ना चिर लग जांदा है। ते अन्ना हजारे ने मरण वर्त रख्या सी, ते ओह सतवें अठवें दिन ही अपर हाउस ने भी ते लोअर हाउस ने भी सारिया ने ओह पास कर दिता है। जी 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 जी, जे अपने ही बगान ना पण विखाउण ते ओह जरा ज्यादा चुभदा है। जी जी ठीक है, ठीक है। दूसरे ने उन्हां ते विखाउणा ही विखाउणा है, वी नो दैट एंड वी शुड बी जस्ट रेडी फॉर दैट। जी जी, गल हैगी है, देखो प्रोफेशनल तो है ही है, मुहारत भी है, और साड़ी जिहड़ी कोशिश हुंदी है कि असी सवाल उन्हां नूं सही पुछ सकीए और जिहड़े सवाल उन्हां दे नाल ओह करिए ताकि वह जवाब दे सकन और उन्हें मजबूर किया जाए। सो साडा अपना फर्ज है, उन्हां दा अपना फर्ज है। बाकी एक गल तो उन्हां दी सही सी कि सरकार की नज़र तो होंदी है, पर अन्ना हज़ारे उन्होंने वर्त रखे होंगे है, उन्होंने पता हैगा दो दिन या चार दिन हैगा, पर यह चौके एक बहुत व्डा एक लंबे समय का हों जिन्हों असी शुरू ची हठ की गल की है। सो कुदरती तौर के उत्ते जो साड़ी गल आएगी उद्दे पैरामीटर पैमाना वक्रा वरत्या जाएगा। बहुत बहुत धन्यवाद थोड़ा, शुक्रिया। वाहिगुरू फतेह। हैलो, हैलो, हाँ जी, कौन बोल रहे जी? मैं भुपिंदर सिंह नंदा ब्रैम्पटन से बोल रहा। जी जी जी, लांबा साहब है? मैं बोल रहा जी गुरचरण जीत सिंह लांबा जी। ऐसा है मेरी गल उन्होंने ये है जी कि चीमा साहब ने हुण इत्थे जी बड़ी डिटेल दस्या। तुसी ना टीवी दी आवाज बंद कर दियो कृपा करके, थोड़ी आवाज बड़ी आ रही है, साडे तक पहुंच नहीं रही ठीक। अपने टीवी दी आवाज बंद करो। अच्छा इस तरह है जी। हेलो, हाँ जी हाँ जी। चीमा साहब नु ये पता नहीं होना कि जड़ी अपने जगीर कोर हैगी है अकाली दल दी, ओ जेल जेल च हैगी सी। हाँ जी, ओदा नाल किदा ट्रीटमेंट करदे आ? जी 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 जी, ओदा दर्द जड़ा है बादल साहब नु ते इना नु किन्ना है ते आम कैदियां दा किन्ना? जी जी जी, ए दो वी हैगे, ए जेड़े ला बणया ना जेल दे, हाँ जी, अंग्रेज ने बणाए है। हाँ जी, ए नीड रिविजन। ठीक है ठीक है ठीक है, ओदा ही तंग करी जांदे इना नु। ठीक है। हेलो, हाँ जी हाँ जी, तुहाडी आवाज आ रही जी, तुहाडे विचार सारी जगह जा रहे हैं। अगे तुहानू ये भी दस्या सी, हाँ जी, कि इहदा कोर्ट दे विच भी चैलेंज कीता जा सकता है जी, जदों जज दिंदा है जजमेंट। हाँ जी, ओह क्लियर लिखदा की कीता देनी है। ठीक है, ओहदी वायलेशन जिहड़ी है ओह कंटेम्प्ट ऑफ कोर्ट हैगी है। बिलकुल सही कह रहे हो तुसीं, बिलकुल सही कह रहे हो। हाँ जी बिलकुल, उसे कानूनी धाराओं दे अनुसार ही उन्होंने हुण जिहड़ी मूव होई है वह सारा उहदे तहत ही मूव होया। बहुत बहुत धन्यवाद। हैलो, हैलो, लांबा साहब वाहेगुरु जी का खालसा वाहेगुरू जी की फतेह जी। सतपाल सिंह बराड़ बोल रहा मैं। जी जी, वाहेगुरू जी का खालसा वाहेगुरू जी की फतेह। हाँ जी बराड़ साहब। हाँ जी सर, बहुत वधिया जिस तरह प्रोग्राम चल रहा तुसीं पेश कीता। एक तुसीं सर सहमत होना कोई भी किन्ने भी पक्ष पेश कर लिए साडे ਕਿਤੇ ਨਾ ਕਿਤੇ ਇਨਫੋਰਮੇਸ਼ਨ ਦੀ ਕਮੀ ਜ਼ਰੂਰ ਰਹਿ ਜਾਂਦੀ ਬਾਹਰਲੇ ਆਪਣੇ ਖਾਸ ਤੌਰ ਤੇ ਅਮਰੀਕਾ ਕੈਨੇਡਾ 'ਚ, ਜਾਂ ਇਹ ਹੈ ਵੀ ਉਸ ਗੱਲ ਨੂੰ ਮੰਨਣਾ ਹੀ ਨਹੀਂ ਗਾ। ਹੁਣ ਅੱਜ ਹੁਣੇ ਭਾਈ ਗੁਰਬਖਸ਼ ਸਿੰਘ ਸੇਮ ਗੈਟ ਪੰਜਾਬੀ 'ਤੇ ਅੱਧਾ ਘੰਟਾ ਪਹਿਲਾਂ ਖੁਦ ਕਹਿ ਕੇ ਹਟੇ ਵੀ ਉਹਨਾਂ ਨੇ ਦੋ ਦਿਨ ਸਾਈਨ ਕਰਨ 'ਚ ਡਿਲੇ ਕਰਤੇ। ਜੀ ਜੀ, ਕੁਛ ਫੈਕਟ ਹੈਗੇ ਜਿਹੜੇ ਉਹ ਵੀ ਦੇਖਣੇ ਚਾਹੀਦੇ। ਦੇਖੋ ਸਰਕਾਰ ਜਿੰਨਾ ਕੁਛ ਹੋ ਸਕਦਾ ਕਰ ਰਹੀ ਹੈ ਜੀ, ਜੇ ਦੇਰ ਸ਼ੁਰੂਆਤ ਕੀਤੀ ਹੈ ਇਹਦਾ ਮਤਲਬ ਇਹ ਨਹੀਂ ਕਿ ਉਹ ਕੰਸਰਨ ਨਹੀਂ ਗੇ। ਹੁਣ ਜਿੰਨਾ ਕੁਛ ਹੋ ਰਿਹਾ ਦੇ ਆਰ ਡੂਇੰਗ ਬੈਸਟ। ਚੀਮਾ ਸਾਹਿਬ, ਹਰਪਾਲ ਸਿੰਘ ਚੀਮਾ ਨਾਲ ਮੇਰੀ ਗੱਲ ਹੋਈ ਹੈ, ਉਹ ਆਪਣੇ ਵੱਲੋਂ ਪੂਰੇ ਚਿੰਤਤ ਹੈ ਵੀ ਅਸੀਂ ਆਪਦਾ ਪੇਪਰ ਜਿੱਥੇ ਹੁਣ ਚੰਡੀਗੜ੍ਹ ਪ੍ਰਸ਼ਾਸਨ ਨੇ ਡਿਲੇ ਇੱਕ ਦਿਨ ਕਰਤੀ ਵੀਕਐਂਡ ਆ ਗਿਆ। ਜੀ ਜੀ ਜੀ, ਸਪੈਸ਼ਲ ਉਹਨਾਂ ਨੇ ਕਰਨਾਟਕਾ ਗਏ ਹੋਏ ਆ ਪੇਪਰ ਲੈਣ। ਮੈਂ ਜਿੰਨਾ ਹੋ ਸਕਦਾ ਜਿਹੜਾ ਹੋ ਰਿਹਾ ਉਸ ਨੂੰ ਵੀ ਐਪਰੀਸ਼ੀਏਟ ਕਰਨਾ ਚਾਹੀਦਾ। ਬਿਲਕੁਲ, ਉਹ ਜਿਹੜੇ ਜਿਹੜੇ ਜੇਲ੍ਹਾਂ ਦੇ ਵਿੱਚ ਸਿੰਘ ਹੈਗੇ ਆ ਉਹਨਾਂ ਦਾ ਇਹ ਕਹਿਣਾ ਕਿ ਅਸੀਂ ਇੰਨੇ ਸਾਲ ਹੋ ਗਏ, ਅਸੀਂ ਹੁਣ ਛੁੱਟੀ ਦੇ ਉੱਤੇ ਕਿਉਂ ਨਾ ਕਿਉਂ ਆਈਏ, ਅਸੀਂ ਪੱਕੀ ਰਿਹਾਈ ਕਿਉਂ ਨਾ ਲਈਏ। ਸੋ ਕੁਦਰਤੀ ਤੌਰ 'ਤੇ ਭਾਈ ਗੁਰਬਖਸ਼ ਸਿੰਘ ਦਾ ਵੀ ਹੱਠ ਹੈ ਅਤੇ ਉਹਨਾਂ ਸਿੰਘਾਂ ਦਾ ਵੀ ਹੱਠ ਹੈ, ਇਹ ਹੱਠ ਜਿਹੜਾ ਆਪਸ ਵਿੱਚ ਟਕਰਾ ਰਿਹਾ। ਬਹੁਤ ਬਹੁਤ ਧੰਨਵਾਦ ਤੁਹਾਡੇ ਵਿਚਾਰਾਂ ਦਾ। ਹੈਲੋ, ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੌਣ ਬੋਲ ਰਹੇ ਜੀ? ਮੈਂ ਜੀ ਸੁਰਿੰਦਰ ਕੌਰ ਬੋਲ ਰਹੀ ਹਾਂ। ਮੇਰੇ ਦੋ ਕੁ ਕੁਐਸਚਨ ਨੇ। ਪਹਿਲਾਂ ਤਾਂ ਮੈਂ ਐਪਰੀਸ਼ੀਏਟ ਕਰਨਾ ਤੁਹਾਡਾ ਪ੍ਰੋਗਰਾਮ, ਐਕਸਲੈਂਟ ਹੈਗਾ, ਵੈਰੀ ਨੋਲੇਜੇਬਲ, ਵੀ ਆਲਵੇਜ਼ ਵਾਚ ਇਟ। ਜੀ ਜੀ, ਸਾਨੂੰ ਬਹੁਤ ਅੱਛਾ ਲੱਗਦਾ, ਤੁਹਾਨੂੰ ਵਧਾਈ ਹੋਵੇ। ਚਲ ਬਹੁਤ ਬਹੁਤ ਸ਼ੁਕਰੀਆ, ਅਸੀਸ ਹੈ ਸੰਗਤ ਦੀ। ਹਾਂਜੀ ਹਾਂਜੀ। ਦੂਸਰਾ ਮੇਰੇ ਇੱਕ ਦੋ ਵਿਚਾਰ ਨੇ। ਮੈਂ ਸੋਚ ਰਹੀ ਸੀ ਕਿ ਸਿੱਖਾਂ ਦੇ ਨਾਲ ਜਿਹੜੀ ਜ਼ਿਆਦਤੀ ਹੋਣੀ ਉਹ ਕੋਈ ਬਹੁਤੀ ਵਧੀਆ ਗੱਲ ਨਹੀਂ ਹੈਗੀ। ਸਾਨੂੰ ਪਤਾ ਵੀ ਇਹ ਜ਼ਿਆਦਤੀ ਹੋ ਰਹੀ ਹੈ। ਜਿਹੜੇ ਸਾਡੇ ਚੁਣੇ ਹੋਏ
मेंबर ने, चीफ मिनिस्टर ने, जो जो भी हेड हैगे ने, कि उन्हां च एबिलिटी नहीं हैगी, वो कुछ नहीं कर सकदे, ते वो पंथ नूं क्यों नुकसान पहुंचा रहे हैं? जी जी जी, एक आदमी वो दूसरे वास्ते कुर्बानी दे रहा है, उन्हें कोई विच पर्सनल अपना इंटरेस्ट नहीं है जी, जी। और जिथे अग लगती है उथे दर्द होंगी है। हाँ, आज बादल साहब का भी यू नो ब्रदर इस तरह हो गए या पुत्र हो गए तो ही विल डू इट जी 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 जी। सानू तो इस गल ते बड़ा अफसोस है कि चुने ने मेंबर इसलिए कि कौम की सेवा करो, सेवा के बजाय कौम नू इन्ना दुख दे रहे ने, बहुत ज्यादा ये अपसेट करने वाला है। देखो तुसी तुसी जिहड़ी गल कह रहे हो, जे ओ सेवा नहीं कर सकते ना, उन्हां नू खुशी खुशी अपना त्याग पत्र दे देना चाहिए, क्योंकि कई चीजा जरूरी नहीं कि हर हर एक इंसान को एबिलिटी होंदी है, उन्हां नू पता लगा सी नहीं कर सकते, कौम नू नुकसान की बजाय पहचान की बजाय उन्हां नू कहो तुसी पासे हो जाओ, माफी मांग लो जी। तुहाडे तुहाडे विचार बहुत कीमती है, पर एक गल दो गल्लां मैं कहणियां जरूर चाहवांगा। सरकार जिहड़ी मर्जी आ जाए, हकूमत जिहड़ी मर्जी आ जाए, वो इंसाफ ते ना इंसाफी दे दरमियान वो डोलदी रहिंदी है। जिसनू इकबाल ने बड़ा सोहना कहा, जलाले पातशाही हो या हो जमहूरीयत का तमाशा, जुदा हो दीन सियासत से तो रह जाती है चंगेज़ी। ए तां कोई भी हकूमत आ जाएगी, गिले और शिकवे रहणगे। बाकी रहेगी गल साडे नाल बे इंसाफियां दी, वो लिस्ट बहुत लंबी है, बहुत वड्डी लिस्ट है, और शायद पता नहीं वो ना मुक्कण वाली लिस्ट है, और वो कुर्बानियां चलदियां रहिंदियां, दिंदे रहांगे, दिंदी एक लगातार एक सिलसिला जिहड़ा है ये चलता रहिंदा हैगा। बाकी जिस तरह के हालात बदले है, ये भी एक जिहड़ी कह लो लोक मूवमेंट जिस तरह बन जाती है, लोकां दी आम राय बन जाती है, लोकां दी आवाज़ जदों बन जाती है, जिन्हों कहिंदे आ आवाज़ ए खलक नखारा ए खुदा, जिहड़ी जनता दी आवाज़ है वो एक रब दी आवाज़ बन जाती है। सो लोड़ है अपने आप नूं समझण दी, अपने आप नूं संभालण दी, उन्हां असूलां नूं जिन्हां असूलां दी खातर, और ख़ास करके इस हफ्ते दे विच जिहड़ी अगर असीं गल करिए, उन्हां साहिबज़ादियां ने, उन्हां छोटे साहिबज़ादियां ने अगर अपनी कुर्बानी दित्ती है, तां उन्हां ने सिक्खी दे महल दी नींह तैयार कीती है। ये हुण साडा फर्ज़ है, असी उसनूं समझ सकते हाँ नहीं समझ सकते, असी अपना ऋण, उन्हां दा ऋण जिहड़ा है वह असी उतार सकते हाँ कि नहीं उतार सकते हाँ। इक्को गल दी लोड़ है, आउण वाली पनीरी नूं, नवी जनरेशन नूं, उस इतिहास तो, उस शाना मते इतिहास तो जाणू जरूर करवाया जाए। वो जिहड़े इतिहास के वरके हैं उसनूं जरूर सामने किया जाए। मैं फिर एक बार वो गल दोहरा दें जिहड़ी कई बार कीती है, भाई साहब भाई जोत सिंह जी जिहड़े के पहले वाइस चांसलर रहे पंजाबी यूनिवर्सिटी दे, और बहुत विद्वान सन, खालसा कॉलेज के प्रोफेसर भी सन। उन्होंने एक गल कही सी, किसी ने पूछा बच्चे नूं धर्म की सिक्ख्या किहड़ी उम्र च देनी चाहीदी है, उन्होंने जवाब दिता सी उसके जन्म तो 20 साल पहले। हैलो, हैलो, नमस्कार, वैरी जी का खालसा, वैरी जी की फतेह जी। वाहिगुरु जी की फतेह, कौन बोल रहे हो जी? मैं लामा साहब राजवीर सिंह बोल रहा। हाँ जी, हाँ जी, राजवीर सिंह जी, जी हैं नू। हाँ जी, लामा साहब मैं ना जिवें अज चीमा साहब बोलदे सी जी, मेरा जी करदा सी वी इन्हां नू बादल साहब ने जिहड़ियां जदों मोर्चा लाया सी उन्हां ने रिकॉर्ड गां दिखा सकदा। हाँ जी, उस वेले इन्हां ने किन्नियां कसमां खादियां सी। मैं पहले मोर्चे दे विच वी सी जदों पहला इन्हां ने युद्ध मोर्चा उत्थे लाया अमृतसर, पहले दिन जिहड़ी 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 बहुत वड्डा इकट्ठ होया सी जी, जिहड़ी अमरीका दे विच वी मैं डाकूमेंट्री उहदी देखी आ किसे थर्डी चैनल ते किसे दिन आई सी जी, ਤੇ ਉਸ ਦਿਨ ਇਹਨਾਂ ਨੇ ਕਸਮ ਖਾਧੀਆਂ। ਸਾਡੇ ਕੋਲ ਸਿਰਫ 5 ਸੈਕਿੰਡ ਹੋ ਰਿਹਾ, ਕਿਰਪਾ ਕਰਕੇ। ਜਦੋਂ ਜਦੋਂ ਵੀ ਕੋਈ ਜਦੋਂ ਕੋਈ ਇਹਦੀ ਕਲੋਜ਼ ਹੋਊਗੀ ਇਹ ਧਰਮ ਜਦ ਮੋਰਚੇ ਦੀ, ਤਾਂ ਸਾਰੇ ਸਿੱਖਾਂ ਦੀ ਇਸੇ ਤਰ੍ਹਾਂ ਤਾਂ ਸਰਬੱਤ ਖਾਲਸਾ ਜਦ ਸੱਦਿਆ ਜਾਊਗਾ, ਤੇ ਜੇ ਤੁਸੀਂ ਕਹੋਗੇ ਤਾਂ ਹੀ ਮੰਗਾਂ ਮੰਨਾਂਗੇ, ਤਾਂ ਹੀ ਅਸੀਂ ਜਿੱਤ ਕਰਾਂਗੇ।
अदरवाइज साडा मोर्चा जारी रहेगा। कितने मोर्चा के जेडे फसे बंदे बेचारे लखा मदे तबाह करके अज सारा सिख कौम किथे किथे पहुंचा दी इन्होंने। अज चीमा साहब केड़िया गल्लां करदे सी ते केड़िया बई ओ नहीं होया जी बाह नहीं होया। हालांकि इन्हां नूं इह नहीं पता साडे किन्ने बंदे जेलां च ने ते किन्ने साडे बाहर ने। किड्डी शर्म दी गल आ। तुहाडे तुहाडे तुहाडा सुनेहा तिखे तिखी सुर दे विच सारिआं तक पहुंचिआ। समां इजाज़त नहीं दिंदा। तुसी जरूर ईमेल करो lamba@getpunjabi.tv दे उत्ते और एक होर प्रोग्राम लैके मुड़ हाज़र होवांगे। तद तक इजाज़त दो। वाहिगुरू जी का खालसा, वाहिगुरू जी की फतेह।